परम सम्मान जो गुरु प्यारियों, गुरु स्वारियों, गुरु फतेह दी सांझ, वाहगुरु जी का खालसा, वाहगुरु जी की फतेह। SMC गुरमत क्लास USA जो सिख मिशन कॉलेज तो लगभग पिछले 2 सवा 2 साल तो असी चला रहे हाँ। अज की क्लास विच आप सारे का स्वागत है, सारे नू जी आया। पिछले हफ्ते शनिचरवार असी एक विशा डॉक्टर कृपाल सिंह जी ने शुरू किया सी, गुरबाणी की रोशनी विच चंगी सेहत लई जरूरी नुक्ते। तो ये विशा अज फिर अगे चला रहे हैं डॉक्टर कृपाल सिंह जी। मैं उन्होंने बेनती करता हाँ कि अज फिर सानू जो जप बाणी के आधार के उत्ते उन्होंने पिछले हफ्ते विचार की सी पिछले शनिचरवार, तो विचारों को अगे लड़ी तोरन वीर कृपाल सिंह जी। वाहगुरु जी का खालसा, वाहगुरु जी की फतेह। अच्छा, थैंक यू जी। वाहेगुरु जी का खालसा, वाहि फतेह। सब तो पहला बहुत बहुत धन्यवाद चेयरमैन हरजीत सिंह दे एसोसिएटेड टीम मैंबर्स दे संगत दा जिन्होंने टाइम कट के ते दास नूं नवाजा अपने ख्याल शेयर करन दा। ते सब तो पहला श्री गुरु ग्रंथ साहिब दे प्रकाश दिवस की सारे सारे नूं मुबारक होवे जी। नानकशाही कैलेंडर अनुसार अज का दिन गिणिया जाता उन्होंने प्रकाश दिवस का। तो आप लेट्स स्टार्ट विद द मूल मंत्र। पहला सब तो सारे रल के कहिए जी, एक ओंकार सतनाम करता पुरख निर्भव निर्वैर अकाल मूरत अजूनी सैभंग गुरप्रसाद। वाहिगुरु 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 वाहिगुरु। ये तो साड़ी है जी सिख स्पिरिचुअलिटी, जिहदा कि असी पिछे भी वर्णन किया सी जिहदों ते सारा कुछ शुरुआत होंदा। ये जिहड़ी मूल मंत्र है जदों पहली तुक दे विच ही महाराज कहिंदे ने जदों कहिंदे किहनूं जपना, उस नूं जपना जिहदियां क्वालिटीज हुण दसियां ने, आदि सच जुगाद सच हैप्पी सच नानक होसी पी सच। गुरु नानक साहब कहिंदे ने फिर ये जप इस शुरुआत है जप दी बाणी दा, ते फिर सानू याद कराते ने कि होर सारिया चीजा जिहड़ियां बेअर्थी ने सिर्फ हुक्म ही आ जिन्हों सानू सानू साडा पार उतारा कर सकता हुक्म दे विच रहना। पहली पौड़ी फरमाउंदे ने सोचा सोच ना होवई जे सोची लखवार, चुप है चुप ना होवई जे लाए रहा लिवतार, भुखियां भुख ना उतरी जे बन्ना पुरियां भार, सहज सियाणपा लख होए तिक न चले नाल, किव सचारा होई है कि कूड़े त्रुटे पाओ, हुक्म रजाई चलना नानक लिखे ना। सो हुक्म दे जोर दिता, हुक्म की व्याख्या गांह चलती है पौड़ियां दे विच, ते नाल फिर सानू ये भी कहिंदे आ ये हुक्म दी दे विच चलदियां चलदियां उन्हें सानू सारा कुछ दिता, उन्हों असी वापस की दईए। उहदे जिहड़े पदार्थ दित्ते उन्होंने तो उहदा तां कोई फायदा नहीं देण दा वापस। हाँ ठीक है, संगत की सेवा लई असी दे सकदे आ, पर जे रब नूं खुश करना, जे तुसी बल्कि अपने आप नूं उहदे नाल जोड़ना, तां अमृत वेले उठ के जिहड़ियां वडियाईआं ने उहनां दी सिफ़सला करो। ते इस तरह फिर सानूं दसदे ने कि वी जिन्ना गुड़ पावांगे उन्ना मिठा होगा, आपे बीज आपे ही खा नानक हुक्मी आ जा। तो जिन्नी सिफ़सला करांगे उन्ना साढ़े ते चंगा असर होगा, क्योंकि जिहड़ा साडा हीरो है जिहड़ा साडा इष्ट है जिन्नी उहदी वडियाई करांगे उन्ना ही साढ़े गुण जिहड़े साडे भी धारण होणगे। पर साडे लई गुण उह कित्थों प्राप्त हुंदे ने, रब दे तां रूप नहीं रेख नहीं रंग नहीं, ते फिर उह किवें पता लगे? उह फिर सानूं सतगुरु गुरु की कृपा गुरप्रसाद, सतगुरु दियां बाणियां कहानियां, सतगुरु की बाणी, ते उह जिहड़ियां चीज़ां ने जो उन्हां नूं विचारदे आ ते फिर सानूं साढ़े ते हौली हौली असर होना शुरू हो जाता। ताइयों महाराज ने कहा बाणी गुरु, गुरु है बाणी, विच बाणी अमृत सारे, गुर बाणी कह सेवक जन माने प्रतख गुरु नसा। इथों आप पिछले तकरीबन पहलियां 24 पौड़ियां तक विचार की सी भी साड़ी सेहत का की ताल्लुक है ये सारिया चीजा के नाल। लैस गो टू नाउ जिहड़ी 25वीं पौड़ी तो शुरू करिए। बहुता कर्म लिखिया ना जाए, वड्डा दाता तिल न तमाए, किते मंगे जोध पार,
ਕਿਤੇ ਗਨ ਨਹੀਂ ਵਿਚਾਰ ਕਿਤੇ ਖਪ ਟੁੱਟੇ ਬੇਕਾਰ ਕਿਤੇ ਲੈ ਲੈ ਮੁਕਰਪਾਹੇ ਕਿਤੇ ਮੂਰਖ ਆਹੀ ਖਾਹੇ ਕਿਤੇ ਦੂਹ ਭੁਖ ਸਦਮਾਰ ਇਹ ਪੇਦਾਰ ਤੇਰੀ ਦਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕਿਆ ਕੋਈ ਜੇ ਕੋ ਖਾਏ ਕਾਖਣ ਪਾਏ ਉਹ ਜਾਣੀਆਂ ਜਾਣੇ ਜੇਤੀਆਂ ਮੋਹ ਖਾਏ ਆਪੇ ਜਾਣੇ ਆਪੇ ਦੇ ਅੱਖੇ ਸੇ ਪੇ ਕਈ ਕਈ ਜਿਸਨੂੰ ਬਖਸ਼ੇ ਸਿਫਸਰਾ ਨਾਨਕ ਪਾਤਸ਼ਾਹੀ ਪਾਤਸ਼ਾਹ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਨੇ ਵੀ ਉਹਦੀਆਂ ਜਿਹੜੀਆਂ ਦਾਤਾਂ ਉਹਨਾਂ ਦੀ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ ਸੋ ਲੋਕ ਲੈ ਕੇ ਮੁਕਰਦੇ ਰਹਿੰਦੇ ਨੇ ਉਹਦਾ ਕਹਿੰਦੇ ਮਹਾਰਾਜ ਕਹਿੰਦੇ ਈਵਨ ਜਿਹੜੀਆਂ ਜਿਹੜੇ ਲੋਕ ਜਿਹਨਾਂ ਨੂੰ ਦੁੱਖ ਭੁੱਖ ਵੀ ਲੱਗੀ ਹੋਈ ਹੈ ਉਹਦੀ ਵੀ ਮਾਰ ਹੈ ਕਿਤਿਆਂ ਦੁੱਖ ਭੁੱਖ ਸਦ ਮਾਰੀ ਪੇ ਦਾਤ ਤਰੀ ਦਾ ਇਹ ਵੀ ਐਕਚੁਅਲੀ ਉਹਦੀ ਦਾਤ ਹੈ ਜਿਹਨੂੰ ਅਸੀਂ ਕਹਿੰਦੇ ਬਲੈਸਿੰਗ ਇਨ ਡਿਸਗਾਈਜ਼ ਜਿੰਨਾ ਚਿਰ ਕੋਈ ਨਾ ਕੋਈ ਸਾਨੂੰ ਉਡੀਕਾ ਨਹੀਂ ਨਾ ਪੈਂਦਾ ਜ਼ਿੰਦਗੀ ਦੇ ਵਿੱਚ ਉਹ ਰੱਬ ਦੇ ਨੇੜੇ ਵੀ ਨਹੀਂ ਬੰਦਾ ਹੁੰਦਾ ਉਦੋਂ ਹੀ ਲੋੜ ਪੈਂਦੀ ਹੈ ਜਦੋਂ ਬੰਦੇ ਨੂੰ ਸੁੱਖਾਂ ਦੇ ਵਿੱਚ ਇੱਧਰ ਉੱਧਰ ਐਸ਼ ਚ ਲੱਗਿਆ ਰਿਹਾ ਜਦੋਂ ਕੋਈ ਦੁੱਖ ਵਗੈਰਾ ਆਉਂਦੇ ਨੇ ਜਾਂ ਕੋਈ ਹੋਰ ਤਕਲੀਫ ਆਉਂਦੀ ਹੈ ਤਾਂ ਹੀ ਬੰਦਾ ਸੋਚਦਾ ਕਿ ਵੀ ਹੁਣ ਕਿੱਥੋਂ ਸਹਾਰਾ ਲਵੀਏ ਉੱਥੇ ਫਿਰ ਸਹਾਰਾ ਲੈਣ ਦੇ ਲਈ ਸਾਨੂੰ ਗੁਰੂ ਦੀ ਮਦਦ ਲੈਣੀ ਪੈਂਦੀ ਹੈ ਦੁੱਖ ਦਾਰੂ ਸੁੱਖ ਰੋਪਿਆ ਜਾ ਸੁੱਖ ਤਾਮ ਨਾ ਹੋਏ ਤੇ ਉਹ ਦੁੱਖ ਜਿਹੜਾ ਦਾਰੂ ਬਣ ਜਾਂਦਾ ਸਾਡੇ ਲਈ ਤੇ ਇਹ ਦਾਰੂ ਦਾ ਵੀ ਕੀ ਹੈ ਸਰਵ ਰੋਗ ਦਾ ਔਖ ਨਾਮ ਤੇ ਸਾਡੇ ਲਈ ਕੀ ਹਦਾਇਤ ਕੀਤੀ ਹੈ ਵੀ ਜਿਹੜੀ ਸਭ ਤੋਂ ਵੱਡੀ ਜਿਹੜੀ ਹੈ ਨਾ ਵੱਡਾ ਜਿਹੜਾ ਪਾਤਸ਼ਾਹ ਪਾਤਸ਼ਾਹ ਉਹੀ ਹੈ ਨਾ ਜਿਹਨੂੰ ਕੋਈ ਫਿਕਰ ਫਾਕਾ ਨਾ ਹੋਵੇ ਜਿਹੜਾ ਬੇਗਮਪੁਰਾ ਦੇ ਵਿੱਚ ਵਾਸਾ ਹੋਵੇ ਜਿਹਦਾ ਉਸ ਨੂੰ ਜਾਂ ਸੱਚਖੰਡ ਚ ਕਹਿ ਲਓ ਵਾਸਾ ਹੋਵੇ ਉਹ ਕਿਵੇਂ ਪ੍ਰਾਪਤੀ ਹੁੰਦੀ ਹੈ ਮਹਾਰਾਜ ਕਹਿੰਦੇ ਆ ਉਹਦੀ ਸਿਫ ਸਲਾਹ ਦੇ ਨਾਲ ਉਹਦੇ ਨਾਲ ਜੁੜਨ ਕੇ ਤੇ ਉਹੀ ਨਾਨਕ ਪਾਤਸ਼ਾਹੀ ਪਾਤਸ਼ਾਹ ਕਿਉਂਕਿ ਉਹਦੀ ਫਿਰ ਦੁੱਖਾਂ ਤੋਂ ਨਿਵਰਤੀ ਹੁੰਦੀ ਹੈ ਆਫਟਰ ਆਲ ਉਹ ਦੁੱਖ ਕਿਸ ਰੂਪ ਚ ਪੈਂਦੇ ਨੇ ਸਾਡੇ ਮਾਨਸਿਕ ਦੁੱਖ ਨੇ ਸਾਡੇ ਸਰੀਰਕ ਦੁੱਖ ਨੇ ਤੇ ਸਾਡੇ ਰਿਲੀਜੀਅਸ ਦੁੱਖ ਵੀ ਨੇ ਕਿ ਜਿਹਦੇ ਸਾਡੇ ਰਿਲੀਜੀਅਸ ਪਲੇਸਿਸ ਦੇ ਵੀ ਲੜਾਈ ਪੜਾਈ ਚੱਲਦੀ ਰਹਿੰਦੀ ਹੈ ਇਹ ਸਭ ਮਾਇਆ ਦੇ ਰੰਗ ਨੇ ਮਾਇਆ ਜਦੋਂ ਅਸੀਂ ਇੱਕ ਨਾਲ ਜੁੜਦੇ ਹਾਂ ਤੇ ਸਾਨੂੰ ਸਾਰੀਆਂ ਚੀਜ਼ਾਂ ਹੌਲੀ ਹੌਲੀ ਠੀਕ ਲੱਗਣ ਲੱਗ ਜਾਂਦੀਆਂ ਨੇ ਤੇ ਅਗਲੀ ਪੌੜੀ ਦੇ ਵਿੱਚ ਮਹਾਰਾਜ ਸਾਨੂੰ ਡਿਸਕ੍ਰਾਈਬ ਕਰਦੇ ਨੇ ਕਿ ਵੀ ਦੇਖੋ ਉਹਦਾ ਵੀ ਉਹਦੀਆਂ ਜਿਹੜੀਆਂ ਸਾਰੀਆਂ ਜਿਹੜਾ ਉਹਦੀਆਂ ਗਿਣਤੀਆਂ ਉਹਨਾਂ ਦਾ ਕੋਈ ਮੁੱਲ ਨਹੀਂ ਹੈ ਪ੍ਰਾਈਸ ਲੈਸ ਹੈ ਜੋ ਵੀ ਉਹਨੇ ਸਾਨੂੰ ਦਿੱਤਾ ਹੋਇਆ ਤੇ ਉਹਦਾ ਕੋਈ ਉਹਦੇ ਸਭ ਹੁਕਮ ਦੇ ਵਿੱਚ ਫਿਰ ਇਹ ਪੌੜੀ ਦੇ ਵਿੱਚ ਵੀ ਉਹੀ ਯਾਦ ਕਰਾਇਆ ਕਿ ਵੀ ਕਿਸੇ ਨੂੰ ਆਪਣੇ ਸ਼ੇਖੀ ਮਾਰਨ ਦੀ ਲੋੜ ਨਹੀਂ ਕਿ ਮੈਂ ਆਹ ਕਰ ਸਕਦਾ ਮੇਰੇ ਆਹ ਚੀਜ਼ਾਂ ਉਹਦੀਆਂ ਸਾਰੀਆਂ ਬਖਸ਼ਾਂ ਹੀ ਨੇ ਜਿਹੜਾ ਵੀ ਕੋਈ ਕਹਿੰਦਾ ਕਿ ਨਹੀਂ ਇਹ ਸਾਰਾ ਮੇਰੇ ਕਰਕੇ ਆ ਫਿਰ ਉਹਨਾਂ ਵਰਗਾ ਤਾਂ ਮੂਰਖ ਕੋਈ ਨਹੀਂ ਅਖੀਰ ਦੇ ਵਿੱਚ ਮਹਾਰਾਜ ਕਹਿੰਦੇ ਆ ਜੇ ਕੋ ਹੈ ਅਗਲੀ ਲਾਈਨ ਅਖੀਰ ਤੇ ਪੌੜੀ ਦੀ ਕੱਢੋ ਜੀ ਅਗਲੀ ਪੌੜੀ ਅਮੁੱਲ ਗੁਣ ਅਮੁੱਲ ਵਪਾਰ ਉਹਦੇ ਵਿੱਚ ਮਹਾਰਾਜ ਸਾਨੂੰ ਦੱਸਦੇ ਨੇ ਸੋਦਰ ਦੀ ਪੌੜੀ ਸ਼ੁਰੂ ਹੋਣ ਤੋਂ ਪਹਿਲਾਂ ਦੱਸਦੇ ਨੇ ਕਿ ਜੇਵਟ ਭਾਵੈ ਤੇਵਟ ਹੋਏ ਨਾਨਕ ਜਾਣਾ ਸੱਚਾ ਸੋਏ ਉਹਦੇ ਹੁਕਮ ਚ ਹੀ ਆ ਸਾਰਾ ਕੁਝ ਜੋ ਹੋਣਾ ਤੇ ਉਹ ਹੀ ਜਾਣ ਉਹਨੇ ਸਭ ਚੀਜ਼ ਦੀ ਵਾਕਫੀਅਤ ਹੈ ਇਹ ਚੀਜ਼ਾਂ ਕਿਵੇਂ ਨੇ ਜੇ ਕੋਈ ਆਪਣਾ ਮੂੰਹ ਅੜ ਕੇ ਕਹਿੰਦਾ ਬੜਬੋਲੇਪਣ ਦੇ ਵਿੱਚ ਕਿ ਵੀ ਮੈਨੂੰ ਸਭ ਕੁਛ ਪਤਾ ਤੇ ਮੈਂ ਸਭ ਕੁਛ ਜਾਣਦਾ ਉਹ ਕਹਿੰਦੇ ਉਹ ਤਾਂ ਗਵਾਰਾਂ ਦਾ ਗਵਾਰ ਮੂਰਖਾਂ ਦਾ ਮੂਰਖ ਫਿਰ ਸਾਨੂੰ ਹੋਰ ਸਮਝਾਉਣ ਦੇ ਲਈ ਮਹਾਰਾਜ ਸਾਨੂੰ ਅਗਲੀ ਪੌੜੀ ਦੇ ਵਿੱਚ ਦਿੰਦੇ ਆ ਵੀ ਉਹ ਦੇਖੋ ਉਹਦਾ ਡਰ ਕਰਕੇ ਹੋ ਜਾ ਉਹਦੇ ਵਿੱਚ ਫਿਰ ਕਹਿੰਦੇ ਨੇ ਦੱਸਦੇ ਨੇ ਸੋ ਦਰ ਕਿਹਾ ਸੋ ਕਰ ਕਿਹਾ ਜਿਤਨਾ ਸਰਬ ਸੰਭਾਲ ਲਏ ਵਾਜੇ ਨਾਦ ਅਨੇਕ ਸੰਖਾ ਕਿਤੇ ਪਾਵਣ ਹਾਰੇ ਕਿਤੇ ਰਾਗ ਪਰਿਸੋ ਕਹੀ ਹਨ ਕਿਤੇ ਗਾਵਣ ਹਾਰੇ ਗਾਵੈ ਤੁਹਾਨੂੰ ਕੌਣ ਪਾਣੀ ਬਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੈ ਜਿਤ ਤੁਪ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਦੇਖੋ ਹੁਣ ਇਹਦੇ ਵਿੱਚ ਇਹ ਸਾਰੇ ਗਾਉਂਦੇ ਨੇ ਗਾਉਂਦੇ ਕੀ ਇਹ ਸਿਸਟਮ ਆ ਜਿਹਦੇ ਵਿੱਚ ਉਚਾਰ ਰਹੇ ਉਹ ਸਿਸਟਮ ਕੀ ਆ ਹੁਕਮ ਹੈ ਤੇ ਉਹਦੇ ਵਿੱਚ ਹੀ ਚਿੱਤ ਗੁਪਤ ਦੀ ਜਿਹੜੀ ਹੈ ਨਾ ਕਹਿੰਦੇ ਮੋਢੇ ਤੇ ਬੈਠੇ ਉਹ ਤੁਹਾਡੇ ਨੋਟ ਕਰੀ ਜਾਂਦੇ ਨੇ ਔਗਣ ਗੁਣ ਤੇ ਔਗਣ ਜਿਹੜੇ ਨੇ ਮਹਾਰਾਜ ਕਹਿੰਦੇ ਇਹ ਚਿੱਤ ਗੁਪਤ ਵੀ ਜਿਹੜਾ ਤੁਹਾਡਾ ਮਨ ਦਾ ਹੀ ਹਿੱਸਾ ਜਿਹੜੀਆਂ ਚੀਜ਼ਾਂ ਅਨਕੋਨਸ਼ੀਅਸਲੀ ਰਿਕਾਰਡ ਹੋ ਗਈਆਂ ਨੇ ਉਹਨੂੰ ਅਸੀਂ ਗੁਪਤ ਕਹਿੰਦੇ ਹਾਂ ਜਿਹੜੇ ਕੋਨਸ਼ੀਅਸਲੀ ਅਸੀਂ ਅਵੇਅਰ ਆ ਉਹ ਚਿੱਤ ਨੇ ਕੋਈ ਹੋਰ ਇਹੋ ਜਿਹੀ ਚੀਜ਼ ਨਹੀਂ ਇਹ ਸਾਡਾ ਠੀਕ ਹੈ ਅਸੀਂ ਹਿੰਦੂ ਸਮਾਜ ਦੇ ਵਿੱਚੋਂ ਸੰਬੰਧ ਰੱਖਦੇ ਹਾਂ ਪਹਿਲਾਂ ਬੈਕਗਰਾਊਂਡ ਆ ਸਾਡੀ ਉਹਨਾਂ ਨੂੰ ਆਦਤ ਹੈ ਹਰ ਇੱਕ ਚੀਜ਼ ਹੈ ਉਹਨੂੰ ਪਰਸਨਿਫਿਕੇਸ਼ਨ ਕਰਨੀ ਜਾਂ ਉਹਦਾ ਬੁੱਤ ਬਣਾ ਦੇਣਾ ਪਰ ਕਹਿੰਦੇ ਇਹ ਰੱਬ ਦਾ ਕੋਈ ਬੁੱਤ ਨਹੀਂ ਬਣਾ ਸਕਦਾ ਰੱਬ ਦਾ ਕੁਛ ਨਹੀਂ ਕਰ ਸਕਦਾ
चीजां जिहड़ियां ने चित गुप्त जां होर इह सारियां चीजां तुहाडे विच ही अकाल पुरख तुहाडे अंदर ही बैठा उत्थे ही उह सारियां चीजां दे फैसले हो जांदे नहीं चंगा माड़ा विच ते फिर कहिंदे आ खीर ते पौड़ी दे विच सानूं कहिंदे आ सच कि भई ओ जो कुछ करदा ओह सब ठीक करदा ओहदे नाल दी जिहड़ी हैगी आ कोई तुसीं उसनूं डिस्क्राइब नहीं कर सकदे उसनूं किसे तरीके नाल भी किवें दुनिया उहने उत्पन्न कीती आ रंगी रंगी पंती कर कर जिनसी माया जिन भाई कर कर वेख्या कीता अपना जिभ ते सी वड्याई जो तिस पावै सोई कर सी हुक्म न करना जाई नानक तां उहदी रज़ा च रहिंदा उह सब तों पातशाहां दा पातशाह ते उहदे हुक्म च सब चलदा सारी दुनिया दी क्रिएशन सारी दुनिया दी जिहड़ी हैगी आ सस्टेनेंस सारी दुनिया दी जिहड़ी हैगी रीसाइकलिंग जिहनूं रीइनकारनेशन कहिंदे आ ਉਹ ਸਾਰਾ ਕੁਛ ਉਹਦੇ ਹੁਕਮ ਚ ਚੱਲ ਰਿਹਾ ਅੱਗੇ ਮਹਾਰਾਜ ਫਿਰ ਸਾਨੂੰ ਯਾਦ ਦਿਲਾਉਂਦੇ ਨੇ ਕਿ ਵੀ ਹੁਣ ਦੇਖੋ ਅਸੀਂ ਉਹਦੇ ਨਾਲ ਫਿਰ ਜੁੜਨਾ ਕਿਵੇਂ ਆ ਤਾਂ ਕਿ ਅਸੀਂ ਰਿਸ਼ ਪੁਸ਼ ਰਹਿ ਸਕੀਏ ਉਹ ਯੋਗੀ ਨਾਲ ਜਿਹੜੀ ਮੁਲਾਕਾਤ ਉਹਦੇ ਵਿੱਚ ਦਰਜ ਕੀਤੀ ਹੈ ਮੁੰਦਾ ਪਾਈ ਹੋਈ ਹੈ ਉਹਨੂੰ ਉਹਦੀ ਖਿੰਥਾ ਹੈਗੀ ਆ ਉਹਦੇ ਕੋਲ ਡੰਡਾ ਹੁੰਦਾ ਹੈ ਭੂਤ ਵਿਭੂਤੀ ਲਾਈ ਹੋਈ ਆ ਉਸਨੇ ਤੇ ਉਸ ਸਾਰੇ ਦਾ ਮਤਲਬ ਕੀ ਹੈ ਕਹਿੰਦੇ ਜੇ ਉਸ ਨੂੰ ਉਹਦੇ ਮਨ ਦੇ ਵਿੱਚ ਮਨ ਨਹੀਂ ਜਿੱਤਿਆ ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਫੁੱਲ ਨੇ ਆਈ ਪੰਥੀ ਸਗਲ ਜਮਾਤੀ ਮੰਜੀ ਤੈ ਜਗਜੀਤ ਉਹੀ ਆ ਉਹ ਇਨਲਾਈਟਨਡ ਪਰਸਨ ਜਿਹਨੇ ਆਪਣਾ ਮਨ ਆਪ ਜਿੱਤਿਆ ਹੈ ਬਜਾਏ ਜਗ ਨੂੰ ਜਿੱਤਣ ਦੇ ਲਈ ਨਾ ਆਪਣੇ ਆਪ ਨੂੰ ਸੈਲਫ ਟਰਾਂਸਫਾਰਮੇਸ਼ਨ ਦੀ ਲੋੜ ਹੈ ਉਹ ਕਿਸ ਤਰ੍ਹਾਂ ਹੋਣੀ ਆ ਉਸ ਨੂੰ ਯਾਦ ਕਰਕੇ ਉਸ ਨੂੰ ਉਹਦੇ ਨਾਲ ਰਿਲੇਸ਼ਨਸ਼ਿਪ ਬਣਾਉਣ ਤੇ ਆਦੇਸ਼ ਸਹਿ ਆਦੇਸ਼ ਆਦ ਅਨੀਲ ਅਨਾਦਨ ਹਰ ਜੁਗ ਜੁਗ ਹੋਵੇ ਉਹਦੀ ਉਪਾਸਨਾ ਕਰਨ ਦੇ ਨਾਲ ਜਿਹੜਾ ਕਿ ਸਦਾ ਹੀ ਇੱਕੋ ਰੂਪ ਦੇ ਵਿੱਚ ਹੀ ਰਹਿੰਦਾ ਸਤਿਚਿਤ ਆਨੰਦ ਅੱਛਾ ਇੱਥੇ ਹੁਣ ਤੁਸੀਂ ਦੇਖੀਏ ਜਿਵੇਂ ਜੋਗੀਆਂ ਨੂੰ ਉਹਨਾਂ ਕਿਹਾ ਮੁੰਡਾ ਸੰਤੋਖ ਦੀ ਪਾਓ ਸਾਨੂੰ ਹੁਣ ਮਹਾਰਾਜ ਨੇ ਪੰਜ ਕਾਰ ਬਖਸ਼ੇ ਹੋਏ ਨੇ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਕੇਸ ਗੰਗਾ ਕੜਾ ਕਸ਼ਹਿਰਾ ਤੇ ਕਿਰਪਾਨ ਉਹ ਅਸੀਂ ਪਾ ਲਏ ਫਰਕ ਰੱਖ ਵੀ ਲਏ ਪੱਗ ਵੀ ਬੰਨ ਲਈ ਦਸਤਾਰ ਵੀ ਸਜਾ ਲਈ ਪਰ ਜੇ ਸਾਡੇ ਅੰਦਰ ਚ ਨਹੀਂ ਨਾ ਆਈ ਜਿਹਦੇ ਕਰਕੇ ਕਰਤਾਰ ਬਖਸ਼ੇ ਨੇ ਮਹਾਰਾਜ ਨੇ ਜਿਹਨਾਂ ਤੇ ਅਸੀਂ ਉਹਨਾਂ ਤੋਂ ਕੋਈ ਸਬਕ ਨਾ ਸਿੱਖਿਆ ਫਿਰ ਸਾਡੇ ਵਿੱਚ ਉਹ ਫਿਰ ਭੇਖੀ ਜੀਵਨ ਹੋ ਗਿਆ ਉਹ ਉਸ ਤਰ੍ਹਾਂ ਦਾ ਜੀਵਨ ਨਾ ਹੋਇਆ ਜਿਹਦੇ ਨਾਲ ਸਾਡੇ ਅੰਦਰ ਟਰਾਂਸਫਾਰਮੇਸ਼ਨ ਹੋਣੀ ਆ ਤੇ ਹੁਣ ਸਹਿ ਰਹਿਤ ਮਰਿਆਦਾ ਦੇ ਵਿੱਚੋਂ ਜਿਵੇਂ ਨਾਸ਼ ਡਾਕਟਰੀਨ ਹੈ ਜਾਂ ਇਸੇ ਤਰ੍ਹਾਂ ਹੋਰ ਬੜੀਆਂ ਚੀਜ਼ਾਂ ਸਮਝਾਈਆਂ ਜਾਂਦੀਆਂ ਨੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਕੰਡੇ ਵਾਟੇ ਦਾ ਉਹ ਜਿਹੜੀ ਸਿੱਖਿਆ ਉਹ ਸਾਨੂੰ ਹਮੇਸ਼ਾ ਦੁਬਾਰਾ ਦੁਬਾਰਾ ਗ੍ਰਹਿਣ ਕਰਨ ਦੀ ਲੋੜ ਹੈ ਜਿਵੇਂ ਅਸੀਂ ਪਾਠ ਕਰਦੇ ਨਾ ਪੰਜ ਬਾਣੀਆਂ ਦਾ ਨਾਲ ਸਾਨੂੰ ਉਹ ਵੀ ਪੜ੍ਹਨ ਦੀ ਲੋੜ ਹੈ ਰਹਿਤ ਮਰਿਆਦਾ ਤਾਂ ਕਿ ਸਾਡੇ ਮਨਾਂ ਦੇ ਵਿੱਚ ਉੱਥੋਂ ਜਿਹੜੇ ਆਈਡੀਆਜ਼ ਪੈਦਾ ਹੁੰਦੇ ਨੇ ਉਹਨਾਂ ਨੂੰ ਅਸੀਂ ਜੀਵਨ ਦੇ ਵਿੱਚ ਧਾਰ ਸਕੀਏ ਮਿਸਾਲ ਦੇ ਤੌਰ ਤੇ ਹੁਣ ਕੇਸ ਹੈ ਕੇਸ ਐਕਚੁਅਲੀ ਕਈ ਵਾਰੀ ਲੋਕ ਕਹਿੰਦੇ ਆ ਕੇਸ ਕੀ ਹੈ ਪੰਜ ਮੰਗ ਕਾਰਨਾਂ ਕੇ ਕੇਸ ਨੇ ਕੇਸ ਤਾਂ ਸਰੀਰ ਦਾ ਹਿੱਸਾ ਹੀ ਨੇ ਜਿਵੇਂ ਬਾਕੀ ਦੀਆਂ ਚੀਜ਼ਾਂ ਨੇ ਸਰੀਰ ਦਾ ਹਿੱਸਾ ਇਸੇ ਤਰ੍ਹਾਂ ਪਰ ਕੇਸਾਂ ਨਾਲ ਗੱਲਬਾਤ ਕਰੋ ਕੇਸ ਰੱਖਣੇ ਕਿਉਂ ਜ਼ਰੂਰੀ ਹੈ ਇਹ 'ਚ ਕੋਈ ਸ਼ੱਕ ਨਹੀਂ ਮਹਾਰਾਜ ਦਾ ਹੁਕਮ ਆ ਵੀ ਕੇਸ ਰੱਖਣੇ ਆ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਜਦੋਂ ਨਾਲ ਲਿਆ ਪਹਿਲਾਂ ਇਹ ਵੀ ਕਿਹਾ ਵੀ ਤੂੰ ਕੇਸ ਰੱਖਣੇ ਆ ਭਾਈ ਤੇ ਇਹ ਜਿਹੜੇ ਕੇਸ ਨੇ ਕੀ ਨੇ ਕੇਸ ਕਿਸ ਚੀਜ਼ ਨੂੰ ਉਹਦੇ ਕੇਸਾਂ ਨਾਲ ਗੱਲਾਂ ਕਰੋ ਵੀ ਕੇਸੋ ਤੁਸੀਂ ਸਾਨੂੰ ਹੀ ਦੱਸੋ ਕਿ ਵੀ ਤੁਸੀਂ ਕਣਕ ਕਿਉਂ ਰੱਖਣਾ ਸਾਨੂੰ ਇਹ ਠੀਕ ਆ ਅਸੀਂ ਮੰਨਦੇ ਹਾਂ ਬਈ ਗੁਰੂ ਸਾਹਿਬ ਦਾ ਹੁਕਮ ਹੈ ਕੋਈ ਹੋਰ ਵੀ ਹੈ ਕਾਰਨ ਜੇ ਵਿਚਾਰ ਕਰੀਏ ਸੋਚੀਏ ਤੇ ਉਹ ਕੇਸ ਜਿਹੜੇ ਨੇ ਉਹੀ ਸਰੀਰ ਤੇ ਰਹਿੰਦੇ ਨੇ ਜਿਹੜੇ ਸਾਫ਼ ਸੁਥਰੇ ਕੇਸ ਨਾਲ ਜੁੜੇ ਨੇ ਉਹਨਾਂ ਦੇ ਵਿੱਚ ਵੀ ਉਹੀ ਜਾਨ ਆ ਜਦੋਂ ਉਹਨੂੰ ਖਿੱਚ ਪਵੇ ਤਾਂ ਸਾਡੇ ਦਰਦ ਹੁੰਦਾ ਉਹ ਜਦੋਂ ਕੇਸ ਰੱਖਦੇ ਆ ਉਹਨਾਂ ਗੁੰਝਲਾਂ ਵੀ ਪੈ ਜਾਂਦੀਆਂ ਨੇ ਉਹਨਾਂ ਦੇ ਹੋਰ ਵੀ ਅੜਕੇ ਆਉਂਦੇ ਆ ਪਰ ਸਾਨੂੰ ਪਤਾ ਕਿ ਵੀ ਇਹ ਕੇਸ ਰੱਖਣੇ ਹੀ ਰੱਖਣੇ ਆ ਸਾਨੂੰ ਹੁਕਮ ਹੈ ਤੇ ਸਾਡਾ ਸਰੀਰ ਦਾ ਹਿੱਸਾ ਵਾਹਿਗੁਰੂ ਦੀ ਸਾਨੂੰ ਦਾਤ ਹੈ ਜਦੋਂ ਸਾਨੂੰ ਰੱਖਦੇ ਹਾਂ ਤਾਂ ਸਾਡੇ ਵਿੱਚ ਪੇਸ਼ੈਂਸ ਡਿਵੈਲਪ ਕਰਦਾ ਮੈਨੂੰ ਯਾਦ ਹੈ ਮੇਰੇ ਦਾਦੀ ਜੀ ਜਦੋਂ ਮੇਰੇ ਵਾਲ ਵਾਂਦੇ ਹੁੰਦੇ ਸੀ ਮੇਰੇ ਬਹੁਤ ਭਾਰੇ ਵਾਲ ਹੁੰਦੇ ਸੀ ਬੜੀਆਂ ਗੁੰਝਲਾਂ ਪੈ ਜਾਂਦੀਆਂ ਸੀਗੀਆਂ ਤੇ ਮੈਂ ਕਿਹਾ ਬੇ ਜੀ ਕੀ ਇਹ
तंग होना मैं रोज तुसी मेरे कोई होर नहीं तरीका तो वह कहें कोई नहीं पुत ये जेड़े है ना हूँ तो औखे लगते ने पर यह तेन वे हो तेन पता लगेगा इन्हों का फायदा की है कोई नहीं हाल है मैं हौली हौली वाह के तेरिया गुजरात कड़ देनी ठीक हो जाएंगे तो मैं याद आईया ने जो मैं बाकी अपने जीवन के मैं वाह प्याल बहुत चीजा के नाल इस तरह जड़िया चीजा का तुम्हें पता भी गुजारा नहीं उन्होंने बगैर छुटकारा नहीं तो किमें उन्होंने रख के नाल उन्होंने ना किमें समझौता करके गांह की गांह अगे अपने कदम बढ़ाते रहने हैं सो साडे लई साडे विच पेशेंस साडे विच करेज साडे विच परसीवीरेंस इहो जिहियां चीजा जिहड़ियां उह केसां दे विचों ही पैदा होंदियां ने एक्चुअली ते फिर देखो महाराज ने सानू उहनां नू संभाल दे लई कहा भी तुसीं दस्तार बनो दस्तार भी याद है तुहानू कहिंदे ने दस्तार गफ्तार ते रफ्तार ओह बंदे दे गुण ने इह चीजा इक दूजे नाल जुड़ियां होईयां ने इसे तरह ही जदों असीं कंघा करदे हां कंघे दे नाल जिहड़े डेड केस ने ना उह दूर हो जांदे ने सिर्फ उही रहिंदे ने जिहड़े शरीर दे विच जुड़े हुंदे ने जिन्हां च हले जान ऐसे तरह ही साडे नौं आ उह नौं असीं कटदे हां जिहड़े वधे हुंदे ने जिहड़े नो लोंगर उन्हां दा कोई फायदा नहीं है ने दूजे जिहड़े जुड़े होए ने मास दे नाल उह तां उन्हां नूं थोड़ा किते लग जे सट फेट ते किन्ना दर्द हुंदा ऐसे तरह ही सानू महाराज ने अंदरों भी सफाई करने के लिए कहा कि भाई तुसी भाई गुर शब्द दे नाल जुड़ के गुरबाणी दे नाल जुड़ के चंगे आर्टिकल किताबां पढ़ने दे नाल भी ते बाणियां कहानियां जिहड़ियां करनियां ने उन्हां दे नाल जुड़ के तुसी जां होर जिवें भाई गुरदास जी दीआं लिखतां ने उह पढ़न दे नाल तुहाडा जिहड़ा मन है ना उह धोता जांदा है साफ हो जाता साफ सुथरा जिवें कंघे ना केस साफ सुथरे हो जाते हैं अगे फिर महाराज कहते ने भी आह जिहड़ा है कड़ा है कड़े की कहानी मैं याद है कि ऐ कहते कि भाई शनिवार आले दिन लोहे का दान करते होंगे सीगे ते किते सिखा ने ओदी कहानी तुहानू सारे नू पता ही होनी है कि महाराज ने की कहा कि भी लोहा जिहड़ा लैके गए सी जिन्हां ने दिता सी उन्हां दा जदों वापस आया तो उहदे कड़े बना के पाते पर ये तो जो कहानी है ही पर सब के तो यह मिलता कि कड़ा जिहड़ा सानू साडा लिंक है गुरु दे नाल कड़े तो भी पुछो भी कड़िया बस इन्ना ही है लिंक ही है जां कोई इस तो ज्यादा भी है सिर्फ कला हुक्म ही है कड़ा सानू इस नू याद कराऊगा कि भाई चंगे काम करने हैं वह सत्त च पाउने हां असीं जिहड़े नाल असीं सारा कुछ करते हैं जे हुण सज्जे हथ नाल काम करने वाले नू सज्जे हथ च पाउणा चाहीदा जिहड़े खब्बे नाल करदे आ उहनूं खब्बे च पाउणा चाहीदा ठीक है कल्चर राहीं उह मन्निया नहीं जांदा पर कहण दा भाव इह है उह साडी याद दिलाउण दे विच उही कड़ा सानूं इह वी दसदा कि भी अंग संग वाहिगुरू आ साडा उही याद कराउंदा कड़ा कि उह सर्व व्यापक वी है अंतरजामी है सर्व समर्थ वी है सो इसे तरह ही जदों फिर कशहरा सानूं याद दिलाउंदा है कि भी भाई सानू जिहड़ा हैगा साडे जिवें रामकार है ना कहिंदे ताती वाह ना लगी जां पार ब्रह्म शरण आई चौगिरद हमारे रामकार दुख लगे ना भाई इह वी इह रामकार इह गुरु दी कार है साडे आले दुआले कार कादे लई है कि असीं इहदे विच रहि के गुरु दी भी सिफ सलाह करिए ते आपस विच भी अपना ट्रस्ट बना के रखिए नहीं तां ट्रस्ट टुटण दे ना इधर उधर जान देना किनियां बीमारियां दा जड़ लगदी हैगी है एड्स दी बीमारी इत्थे देख लो वेनेरियल डिजीज इत्थे देख लो गांह दी गांह उन्हां दा जिहड़ा असर पैंदा हैगा फ्यूचर जीवन दे उत्ते इह जिहड़ी सैल्फ रिस्ट्रेंट महाराज ने दित्ती है सानू कशहरे दे रूप दे विच उहनूं सानू हमेशा सोचण दी लोड़ है पुछो कशहरे नूं इह क्यों पाया होया क्यों पाउण दी लोड़ है तेरे इसे तरह ही कृपान जिहड़ी है कृपा ते अंत बणी है तलवार नहीं है एक किरपान है किरपा आन बचाने के लिए कि आन पहला साड़ी अपनी आन जी है कि भी असी अपने जेडे हम ककार ने जिम्मे उन्होंने सबक सीख के गुरबाणी तो सबक सीख के अपना जोड़ा जीवन अणखी रूप के बताइए तो इस तरह जे किसी होर की अणख न सट बजती है तो उन्होंने भी बचाने की कोशिश करिए भाव जिथे कि इनजस्टिस हो रहा वो विरुद्ध आवाज उठाइए
ਤਾਂ ਅਸੀਂ ਬੇਗਮਪੁਰਾ ਦਾ ਜਿਹੜਾ ਕਨਸੈਪਟ ਆ ਉਹਨੂੰ ਸਿਰਜ ਸਕਦੇ ਹਾਂ। ਚੱਲੀ ਬਾਤੀ ਨਹੀਂ, ਇਹ ਇੰਪਲੀਮੈਂਟ ਕਰਨ ਦੇ ਨਾਲ ਹੀ ਪ੍ਰੋਗਰਾਮ ਚੀਜ਼ਾਂ ਹੋਣੀਆਂ ਨੇ। ਸੋ ਜਿਵੇਂ ਮਹਾਰਾਜ ਨੇ ਉਪਦੇਸ਼ ਦਿੱਤਾ ਹੈਗਾ ਯੋਗੀਆਂ ਨੂੰ, ਇਹੀ ਉਪਦੇਸ਼ ਸਾਨੂੰ ਪੰਜਾਂ ਕਕਾਰਾਂ ਨਾਲ ਸਾਡੇ ਹੈਗਾ ਕਿ ਸਾਨੂੰ ਪੰਜ ਕਕਾਰੀ ਜੀਵਨ ਦੱਸਿਆ। ਐਕਚੁਅਲੀ ਪੰਜਾਂ ਦੀ ਜਿਹੜੀ ਗੱਲ ਹੈ ਸਾਡੇ ਤਾਂ ਸਮਾਜ ਦੇ ਵਿੱਚ ਸਿੱਖਾਂ ਦੇ ਨਾਲ ਤਾਂ ਬਹੁਤ ਹੀ ਇਹਦਾ ਸੰਬੰਧ ਹੈ। ਜਿਵੇਂ ਅਸੀਂ ਪੰਜ ਦਰਿਆ ਕਹਿੰਦੇ ਹਾਂ, ਪੰਜੀਰੀ ਦੀ ਗੱਲ ਕਰਦੇ ਹਾਂ, ਜਾਂ ਪੰਜ ਵਿਕਾਰ ਕਹਿੰਦੇ ਹਾਂ, ਅਸੀਂ ਇਹ ਵੀ ਕਹਿੰਦੇ ਹਾਂ ਇੱਕ ਸਿੱਖ ਦੋ ਸਾਧ ਸੰਗਤ, ਪੰਜਾਂ ਵਿੱਚ ਪਰਮੇਸ਼ਰ। ਤੇ ਇਸੇ ਤਰ੍ਹਾਂ ਅਸੀਂ ਜਿਹੜੇ ਸਾਡੇ ਪੰਜ ਪਿਆਰੇ ਨੇ ਉਹਨਾਂ ਦੇ ਗੁਣ ਜਿਹੜੇ ਆ ਉਹ ਧਾਰਨ ਕਰਨੇ ਆਪਸ ਵਿੱਚ ਹੀ। ਪੰਜਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਕੰਪਾਇਲ ਕੀਤੀ, ਪੰਜਾਂ ਨੂੰ ਦੋ ਵਾਰੀ ਜਰਬ ਦੇ ਦਿਓ, ਦਸਵੇਂ ਪਾਤਸ਼ਾਹ ਨੇ ਖਾਲਸਾ ਸਾਜਿਆ ਤੇ ਉਹਦੇ ਵਿੱਚ ਉਹਨੂੰ ਚਾਰਜ ਦਿੱਤਾ ਕਿ ਵੀ ਕਿਵੇਂ ਤੁਸੀਂ ਦੁਨੀਆਂ ਦੇ ਖਾਲਸਾ ਸੋ ਜੋ ਨਿਰਧਨ ਗੋਪਾਲ ਹੈ, ਖਾਲਸਾ ਸੋ ਜੋ ਦੁਸ਼ਕ ਗੋਪਾਲ ਹੈ, ਜਿਹਦੇ ਲਈ ਸਾਨੂੰ ਇੱਕ ਕਾਰ ਤੇ ਸ਼ਸਤਰ ਧਾਰਨ ਦੀ ਆਗਿਆ ਕੀਤੀ। ਸੋ ਕਹਿਣ ਦਾ ਭਾਵ ਇਹ ਜਿਹੜੇ ਪੰਜ ਲਫ਼ਜ਼ ਨੇ ਨਾ, ਮੈਂ ਸੋਚਦਾ ਹੁੰਦਾ ਕਿ ਵੀ ਕਿੰਨਾ ਇਹਨਾਂ ਸਾਡੇ ਜੀਵਨ ਦੇ ਨਾਲ ਸੰਬੰਧ ਹੈ। ਈਵਨ ਸਾਡੇ ਪਿੰਡਾਂ 'ਚ ਪੰਚਾਇਤ ਹੁੰਦੀ ਹੈ ਜਿਹੜੀ ਫੈਸਲੇ ਕਰਦੀ ਹੈ, ਹੈਲਪ ਕਰਦੀ ਹੈ ਕਿਵੇਂ ਪਿੰਡ ਦਾ ਚੱਲਣਾ, ਐਡਮਿਨਿਸਟ੍ਰੇਸ਼ਨ। ਸੋ ਫਾਰ ਕਿਸੇ ਸੱਜਣ ਦਾ ਕੋਈ ਸਵਾਲ ਹੋਵੇ ਤੇ ਪਲੀਜ਼ ਫੀਲ ਫਰੀ ਟੂ ਆਸਕ, ਆਈ ਲਾਈਕ ਯੂ ਟੂ ਪਾਰਟੀਸਪੇਟ ਵਿਦ ਮੀ। ਹਾਂਜੀ, ਜਿਸ ਸੱਜਣ ਨੇ ਵੀ ਕੋਈ ਸਵਾਲ ਪੁੱਛਣਾ ਹੋਵੇ ਪਲੀਜ਼ ਹੈਂਡ ਰੇਜ਼ ਕਰ ਲਓ, ਜੇ ਫਿਰ ਉਹਨੂੰ ਅਨਮਿਊਟ ਕਰ ਲਾਂਗੇ। ਚਲੋ ਠੀਕ ਹੈ। ਇਨ ਦਾ ਮੀਨ ਟਾਈਮ ਮੈਂ ਤੁਹਾਨੂੰ ਇੱਕ ਇੱਕ ਐਕਸਰਸਾਈਜ਼ ਦੇਣੀ ਚਾਹੁੰਦਾ ਕਿ ਵੀ ਆਪਾਂ ਦੇਖੋ ਅੱਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਵਸ ਹੈ, ਤੁਸੀਂ ਅੱਖਾਂ ਮੀਟੋ ਸਾਰੇ ਜਾਣੇ, ਲੈਟਸ ਗੋ ਟੂ ਦਾ ਏਅਰਪੋਰਟ, ਗੈਟ ਰੈਡੀ ਫੋਰ ਏ ਫਲਾਈਟ। ਇੱਥੋਂ ਫਲਾਈਟ ਲੈ ਕੇ ਅਸੀਂ ਸਾਰੇ ਜਾਣੇ ਪਹੁੰਚੀਏ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ। ਉੱਥੋਂ ਅਸੀਂ ਬੱਸ ਦੇ ਰਸਤੇ ਜਾਂ ਜੋ ਵੀ ਪ੍ਰਬੰਧ ਹੋਵੇ ਪਹੁੰਚੀਏ ਦਰਬਾਰ ਸਾਹਿਬ, ਉੱਥੇ ਆਪਣੀ ਜਮ੍ਹਾਂ ਕਰਾ ਕੇ ਜੋ ਸਾਡਾ ਸਮਾਨ ਹੈ ਤੇ ਜੁੱਤੀਆਂ ਉਤਾਰ ਕੇ ਹੁਣ ਅਸੀਂ ਕੋਸ਼ਿਸ਼ ਕਰੀਏ ਇਕੱਠੇ ਹੋ ਕੇ ਫਿਰ ਆਪਣੇ ਪੈਰਾਂ ਨੂੰ ਸਵੱਛ ਕਰਕੇ ਹੁਣ ਅਸੀਂ ਦਰਬਾਰ ਸਾਹਿਬ ਵੱਲ ਜਿਹੜੀਆਂ ਪੌੜੀਆਂ ਨੇ ਥੱਲੇ ਲੈ ਕੇ ਜਾਂਦੀਆਂ ਉਹਨਾਂ ਨੂੰ ਹੌਲੀ ਹੌਲੀ ਚੱਲੀਏ। ਜਿਉਂ ਜਿਉਂ ਪੌੜੀਆਂ ਤੋਂ ਅਸੀਂ ਉਤਰਦੇ ਹਾਂ ਦੇਖੋ ਕੀ ਸਾਡੇ ਮਨ ਦੇ ਵਿੱਚ ਉਦੋਂ ਕੀ ਪੈਦਾ ਹੁੰਦਾ। ਮੇਰੇ ਆਪਣੇ ਮਨ ਦੇ ਵਿੱਚ ਜਦੋਂ ਮੈਂ ਉੱਥੇ ਪੜ੍ਹਨਾ, ਮਨ ਮੇਰੇ ਵਿੱਚ ਜਿਹੜੀ ਮੇਰੀ ਹਉਮੈ ਹੈ ਨਾ, ਹੌਲੀ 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 ਫਿਸਲਣ ਲੱਗ ਜਾਂਦੀ ਹੈ। ਮਨ ਦੇ ਵਿੱਚ ਜਿਉਂ ਜਿਉਂ ਮੈਂ ਪਹੁੰਚਦਾ ਉੱਥੇ ਤੇ ਮਨ ਦੇ ਵਿੱਚ ਦੇਖ ਕੇ ਦਰਬਾਰ ਸਾਹਿਬ ਦੀ ਬਿਲਡਿੰਗ, ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਈਵਨ ਜਦੋਂ ਪੈਰਾਂ ਚਲਕਾਰਾ ਥੱਲੇ ਸਰੋਵਰ ਦੇ ਵਿੱਚ ਹੀ ਬੜਾ ਵਿਸਮਾਦਿਕ ਦਸ਼ਾ ਪੈਦਾ ਹੁੰਦੀ ਹੈ। ਹੁਣ ਉੱਥੇ ਜਾ ਕੇ ਪ੍ਰਕਰਮਾਂ ਦੇ ਵਿੱਚ ਮੱਥਾ ਟੇਕਿਆ, ਮੱਥਾ ਟੇਕੀਏ, ਮੱਥਾ ਟੇਕਣ ਤੋਂ ਬਾਅਦ ਪ੍ਰਕਰਮਾਂ ਸ਼ੁਰੂ ਕਰੀਏ। ਪਹਿਲਾਂ ਉੱਥੇ ਲੱਗੇ ਹੋਏ ਨੇ ਫੁਆਰੇ, ਉਹਨਾਂ ਦੇ ਇਸ਼ਨਾਨ ਕਰੀਏ। ਇਸ਼ਨਾਨ ਕਰਕੇ ਸਾਫ ਕਰਕੇ ਅਸੀਂ ਦੂਰੋਂ ਆ ਰਹੇ ਹਾਂ ਤੇ ਹੁਣ ਅਸੀਂ ਚੁੱਭੀ ਮਾਰਨ ਦੀ ਤਿਆਰੀ ਕਰੀਏ। ਜਿਉਂ ਜਿਉਂ ਅਸੀਂ ਚੁੱਭੀ ਮਾਰਦੇ ਹਾਂ ਤਿਉਂ ਤਿਉਂ ਸਾਡੇ ਜਲ ਲੱਗਦਾ ਸਰੀਰ ਦੇ ਨਾਲ, ਜਲ ਜਿਹਦੇ ਵਿੱਚ ਅਨੇਕਾਂ ਹੀ ਮਹਾਂਪੁਰਸ਼ ਜਿਹੜੇ ਨੇ, ਅਨੇਕਾਂ ਹੀ ਬੰਦੇ ਜਿਹੜੇ ਨੇ ਇਹਨਾਂ ਦਾ ਇਸ਼ਨਾਨ ਕੀਤੇ ਹੋਏ ਨੇ, ਉਹਨਾਂ ਦੀ ਚਰਨ ਤੁੜੀ ਸਾਡੇ ਸਰੀਰ ਨਾਲ ਛੋਂਦੀ ਹੈ। ਉਹ ਚਰਨ ਤੁੜੀ ਸਾਡੇ ਨੂੰ ਹੋਰ ਪਵਿੱਤਰ ਕਰਦੀ ਹੈ, ਹੋਰ ਸਾਡੀ ਹਉਮੈ ਦੂਰ ਕਰਦੀ ਹੈ, ਬਰੋਬਰਤਾ ਦਾ ਉਪਦੇਸ਼ ਦਿੰਦੀ ਹੈ। ਫਿਰ ਡਰਾਈ ਕਰਕੇ ਆਪਣੇ ਆਪ ਨੂੰ ਫਿਰ ਗੁਰੂ ਮਹਾਰਾਜ ਦਾ ਲਿਬਾਸ ਪੰਜ ਕਕਾਰੀ ਪਹਿਨ ਕੇ, ਇਹ ਸੋਚਦੇ ਹੋਏ ਕਿ ਵੀ ਕੀ ਸਾਨੂੰ ਸਿਖਾ ਰਹੇ ਨੇ ਉਹ, ਤਾਂ ਅਗਲਾ ਪ੍ਰਕਰਮਾ ਸ਼ੁਰੂ ਕਰੀਏ। ਜਿਉਂ ਜਿਉਂ ਅਸੀਂ ਪ੍ਰਕਰਮਾ ਸ਼ੁਰੂ ਕਰ ਰਹੇ ਹਾਂ, ਸਾਡੇ ਕੀਰਤਨ ਪੈ ਰਿਹਾ ਹੈਗਾ ਕੰਨਾਂ ਦੇ ਵਿੱਚ, ਤੇ ਦੂਜੇ ਪਾਸੇ ਬਾਬਾ ਦੀਪ ਸਿੰਘ ਜੀ ਦੀ ਆ ਜਾਂਦੀ ਹੈ ਜਿੱਥੇ ਉਹਨਾਂ ਦੀ ਸ਼ਹਾਦਤ ਸਾਨੂੰ ਕਿਸ ਤਰ੍ਹਾਂ ਉਹਨਾਂ ਨੇ ਅਖੀਰ ਤੇ ਆਪਣਾ ਸਿਰ ਇੱਥੇ ਦਰਬਾਰ ਸਾਹਿਬ ਸਿੱਟ ਕੇ ਆਪਣਾ ਪਰਨ ਪੂਰਾ ਕੀਤਾ ਵੀ ਤੇਰੇ ਦੁਆਰ ਤੇ ਸ਼ਹੀਦ ਹੋ। ਇਹੀ ਪ੍ਰਕਰਮਾ ਜਿਹਦੇ ਵਿੱਚ ਅਨੇਕਾਂ ਸਿੰਘਾਂ ਦਾ ਖੂਨ ਡੁੱਲਿਆ ਦਰਬਾਰ ਸਾਹਿਬ ਨੂੰ ਸੇਫ ਰੱਖਣ ਦੇ ਲਈ,
ਦੇ ਉੱਤੇ ਦੀ ਜੋ ਅਸੀਂ ਜਾ ਰਹੇ ਹਾਂ ਸਾਡੇ ਦੇ ਮਨ ਦੇ ਵਿੱਚ ਉਹਨਾਂ ਲਈ ਸਤਿਕਾਰ ਤੇ ਨਿਮਰਤਾ ਪੈਦਾ ਹੁੰਦੀ ਹੈ। ਜੋ ਵੀ ਸਾਡੀ ਪਰਿਕਰਮਾ ਦਰਸ਼ਨੀ ਡਿਉੜੀ ਦੇ ਲਾਗੇ ਅਸੀਂ ਪਹੁੰਚਦੇ ਹਾਂ, ਇੱਕ ਪਾਸੇ ਸਾਨੂੰ ਅਕਾਲ ਤਖ਼ਤ ਸਾਹਿਬ ਦਿਸ ਰਹੇ ਨੇ, ਦੂਜੇ ਪਾਸੇ ਉਹ ਜਿੱਥੋਂ ਪਰਚੀ ਕਟਾ ਕੇ ਅਸੀਂ ਪ੍ਰਸ਼ਾਦ ਲੈਂਦੇ ਹਾਂ ਉਹ ਲੈ ਕੇ ਦਰਸ਼ਨੀ ਦਿਉੜੀ ਦੇ ਮੱਥਾ ਚੁਕਾ ਕੇ ਗਾਂ ਲਾਈਨ ਚ ਲੱਗਦੇ ਹਾਂ। ਜਿਉਂ ਜਿਉਂ ਅਸੀਂ ਵੇਟ ਕਰ ਰਹੇ ਹਾਂ ਉੱਥੇ ਅੰਦਰ ਸਾਡੇ ਮਨਾਂ ਦੇ ਵਿੱਚ ਫਿਰ ਅਸੀਂ ਵਾਹਿਗੁਰੂ ਵਾਹਿਗੁਰੂ ਜਾਪ ਕਰੀਏ। ਅਸੀਂ ਸੋਚਦੇ ਹਾਂ ਕਿੰਨੇ ਸਾਡੇ ਭਾਗ ਚੰਗੇ ਨੇ ਜਿਹੜੇ ਅਸੀਂ ਦਰਸ਼ਨਾਂ ਲਈ ਆ ਰਹੇ ਹਾਂ, ਖਾਸ ਤੌਰ ਤੇ ਅੱਜ ਜਦੋਂ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ। ਜਿਉਂ ਹੀ ਅਸੀਂ ਉੱਥੇ ਪਹੁੰਚਦੇ ਹਾਂ ਅੰਦਰ ਦੇਖ ਕੇ ਸ਼ੋਭਾ ਤੇ ਸਜਾਵਟ ਸਾਡਾ ਮਨ ਗਦੋ ਗਦ ਕਰਨ ਲੱਗ ਜਾਂਦਾ ਹੈ। ਉੱਥੇ ਹੋਰ ਵੀ ਜਿਹੜੇ ਕੀਮਤੀ ਵਸਤਾਂ ਹੁੰਦੀਆਂ ਹਨ ਉਹਨਾਂ ਦਾ ਵੀ ਡਿਸਪਲੇ ਕੀਤਾ ਹੁੰਦਾ। ਇਹ ਸਾਰੀਆਂ ਚੀਜ਼ਾਂ ਦੇਖਦੇ ਕਰਦੇ ਅਸੀਂ ਆਲੇ ਦੁਆਲੇ ਜਦੋਂ ਪ੍ਰਕਰਮਾ ਕਰਕੇ ਇੱਕ ਦਰਵਾਜ਼ੇ ਰਾਹੀਂ ਦੂਜੇ ਥਾਈਂ ਜਾਂਦੇ ਹਾਂ ਤਾਂ ਦੇਗ ਭੇਟ ਕਰਦੇ ਹਾਂ ਮਹਾਰਾਜ, ਤੇ ਸਾਨੂੰ ਕੁਛ ਦੇਗ ਵਾਪਸ ਦੇ ਦਿੰਦੇ ਨੇ। ਫਿਰ ਉੱਥੋਂ ਜਾ ਕੇ ਅਸੀਂ ਫਿਰ ਬਾਹਰ ਬੈਠ ਕੇ ਜਾਂ ਅੰਦਰ ਬੈਠ ਕੇ ਕੁਛ ਕੀਰਤਨ ਸਰਵਣ ਕਰੀਏ। ਦਿਲ ਨਹੀਂ ਕਰਦਾ ਕਿ ਉੱਥੇ ਛੱਡ ਕੇ ਜਾਈਏ, ਪਰ ਕਿਉਂਕਿ ਹੋਰ ਵੀ ਚੀਜ਼ਾਂ ਕਰਨੀਆਂ ਹੁੰਦੀਆਂ ਨੇ, ਇਸ ਕਰਕੇ ਅਸੀਂ ਮੱਥਾ ਟੇਕ ਕੇ ਮਹਾਰਾਜ ਦਾ ਧੰਨਵਾਦ ਕਰਕੇ, ਗੁਰੂ ਰਾਮਦਾਸ ਜੀ ਦਾ ਵਾਹਿਗੁਰੂ ਦਾ ਧੰਨਵਾਦ ਕਰਕੇ ਅਸੀਂ ਫਿਰ ਵਾਪਸ ਦਰਸ਼ਨੀ ਡਿਉੜੀ ਵੱਲ ਚਾਲੇ ਪਾ ਦਿੰਦੇ ਹਾਂ। ਤੋਂ ਫਿਰ ਅਸੀਂ ਗਾਂਹ ਜਾ ਕੇ ਅਕਾਲ ਤਖ਼ਤ ਦੇ ਦਰਸ਼ਨ ਕਰੀਏ। ਸਾਨੂੰ ਪਤਾ ਲੱਗਦਾ ਕਿ ਕਿਵੇਂ 1984 ਦਾ ਘੱਲੂ ਘਰ ਹੋਇਆ, ਉਸ ਤੋਂ ਬਾਅਦ ਕਿੰਨੀ ਵਾਰੀ ਅਕਾਲ ਤਖ਼ਤ ਦੇ ਦਰਬਾਰ ਸਾਹਿਬ ਦੇ ਵਿੱਚ ਦੁਬਾਰਾ ਦੁਬਾਰਾ ਬਿਲਡ ਕੀਤਾ ਗਿਆ, ਕਿਉਂਕਿ ਲੁਬੈਰੀਆਂ ਨੇ ਉਹਨਾਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਉਹ ਸਿੱਖਾਂ ਨੇ ਫਿਰ ਮਿਲ ਜੁਲ ਕੇ ਉਸਦੀ ਉਸਾਰੀ ਕੀਤੀ। ਜਿਉਂ ਹੀ ਅਸੀਂ ਜਾਂਦੇ ਹਾਂ ਫਿਰ ਉੱਥੇ ਅਕਾਲ ਤਖ਼ਤ ਦੇ ਦਰਸ਼ਨਾਂ ਤੋਂ ਬਾਅਦ ਦੇਖੋ ਉੱਧਰ ਉਹ ਗੁਰਦੁਆਰਾ ਸਾਹਮਣੇ ਆਉਂਦਾ ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਜਿੱਥੇ ਉਹਨਾਂ ਨੇ ਦਰਸ਼ਨ ਕਰਨ ਲਈ ਜਦੋਂ ਆਏ ਗੁਰੂ ਬਣਨ ਤੋਂ ਬਾਅਦ ਦਰਬਾਰੀਆਂ ਨੇ ਦਰਵਾਜ਼ੇ ਹੀ ਬੰਦ ਕਰਤੇ ਸੀ। ਗੁਰੂ ਨੂੰ ਜਿਹਦੇ ਪਿਓ ਨੇ ਅਕਾਲ ਤਖ਼ਤ ਬਣਾਇਆ, ਜਿਹਦੇ ਦਾਦੇ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ, ਉਹਨਾਂ ਨੇ ਉਹਨਾਂ ਦੇ ਲਈ ਦਰਵਾਜ਼ੇ ਬੰਦ ਕਰਤੇ। ਦੇਖੋ ਸਾਡੇ ਇਤਿਹਾਸ ਉਦੋਂ ਕੁਛ ਕੀ ਸਬਕ ਮਿਲਦੇ ਨੇ ਸਾਡੇ ਮਨਾਂ ਵਿੱਚ ਆਉਂਦੇ ਨੇ। ਜੋ ਹੀ ਅਸੀਂ ਦਰਬਾਰ ਦੇਖਦੇ ਹਾਂ ਦੋ ਝੰਡੇ, ਪੀਰੀ ਦਾ ਝੰਡਾ ਉੱਪਰ ਹੈ, ਮੀਰੀ ਦਾ ਨਾਲ ਥੱਲੇ ਹੈ, ਕਿ ਜਿਹੜੀ ਪੀਰੀ ਸਾਡੀ ਉਹਦੇ ਤੋਂ ਡਾਇਰੈਕਸ਼ਨ ਲੈ ਕੇ ਮੀਰੀ ਚਲਾਉਣੀ ਹੈ ਅਸੀਂ। ਇਸੇ ਕਰਕੇ ਜਦੋਂ ਅਕਾਲ ਤਖ਼ਤ ਬੈਠਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਨੇ, ਪਰ ਦਰਬਾਰ ਸਾਹਿਬ ਤੋਂ ਅਕਾਲ ਤਖ਼ਤ ਦੇ ਦਰਸ਼ਨ ਨਹੀਂ ਹੁੰਦੇ। ਪਰ ਇਹ ਸਾਨੂੰ ਯਾਦ ਰੱਖਣ ਦੀ ਲੋੜ ਹੈ, ਤੇ ਤਾਂ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੇ ਸਭ ਕੁਝ ਤੇ ਸਿਖਾਏ ਜਾ ਰਹੇ ਨੇ ਉਹਨਾਂ ਤੇ ਚੱਲ ਸਕੀਏ। ਹੁਣ ਜੇ ਸਾਡੇ ਕੋਲ ਹੋਰ ਟਾਈਮ ਹੋਵੇ ਅਸੀਂ ਮਿਊਜ਼ੀਅਮ ਜਿਹੜਾ ਹੈਗਾ ਦਰਬਾਰ ਸਾਹਿਬ ਦਾ ਉੱਥੇ ਵੀ ਦਰਸ਼ਨ ਕਰ ਸਕਦੇ ਹਾਂ, ਡਿਪੈਂਡਿੰਗ ਔਰ ਅਗਲੇ ਦਿਨ ਸਹੀ ਆਪਣੀ ਪ੍ਰਕਰਮਾ ਪੂਰੀ ਕਰਦੇ ਹੋਏ ਬਾਕੀ ਦੇ ਸਥਾਨ ਦੇਖਦੇ, ਆਲੇ ਦੁਆਲੇ ਜਿੱਥੇ ਬੋਰਡ ਲੱਗੇ ਪੜ੍ਹਦੇ ਪੜ੍ਹਾਉਂਦੇ, ਲੰਗਰ ਦੇ ਵਿੱਚ ਪ੍ਰਸ਼ਾਦ ਪਾਣੀ ਦਾ ਟਾਈਮ ਉੱਥੇ ਛਕੋ, ਫਿਰ ਵਾਪਸ ਆ ਕੇ ਆਪਣੀ ਜੁੱਤੀ ਵਗੈਰਾ ਲੈ ਕੇ ਤੇ ਤਿਆਰੀ ਕਰ ਲਈ ਜਿੱਥੇ ਸਾਡਾ ਰਹਿਣ ਦੇ ਇੰਤਜ਼ਾਮ ਆ, ਸਰਾਏ ਦੇ ਵਿੱਚ ਜਾਂ ਕਿਸੇ ਹੋਟਲ ਦੇ ਵਿੱਚ। ਦੇਖੋ ਮਨ ਕਿੰਨਾ ਸ਼ਾਂਤੀ ਤੇ ਖੁਸ਼ੀ ਨਾਲ ਭਰਪੂਰ ਹੈ ਕਿ ਸਾਨੂੰ ਮੌਕਾ ਲੱਗਿਆ ਇਸ ਪਵਿੱਤਰ ਦਿਹਾੜੇ ਦਰਸ਼ਨ ਕਰਨ ਦਾ, ਦਰਬਾਰ ਸਾਹਿਬ ਦਾ ਇਤਿਹਾਸ ਵਿਚਾਰਨ ਦਾ, ਉੱਥੋਂ ਸਭ ਕੁਛ ਸਿੱਖਣ ਦਾ, ਅੱਗੇ ਉਹਨਾਂ ਤੇ ਅਸੀਂ ਅਮਲ ਕਰ ਸਕੀਏ। ਆਪਣੀਆਂ ਅੱਖਾਂ ਖੋਲੋ ਤੇ ਪਲੀਜ਼ ਡਿਸਕਸ ਦਿਸ ਟੂਰ ਵਿਦ ਮੀ ਬਾਈ ਅਨਮਿਊਟਿੰਗ ਯੂਰਸੈਲਫ। ਥੈਂਕ ਯੂ।
ਸਰਦਾਰ ਫੁੱਲਾ ਸਿੰਘ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਡਾਕਟਰ ਸਾਹਿਬ ਬਹੁਤ ਅੱਛਾ ਬਿਆਨ ਸੀ ਤੁਹਾਡੀ ਯਾਤਰਾ ਦੇ ਨਾਲ ਨਾਲ ਮੈਂ ਵੀ ਚੱਲ ਰਿਹਾ ਸੀ, ਸਾਰੀਆਂ ਗੱਲਾਂ ਠੀਕ ਨੇ। ਹਰ ਕੀ ਪੌੜੀ ਤੁਸੀਂ ਮਿਸ ਕਰ ਗਏ ਉਹਦੇ ਬਾਰੇ ਕੀ ਵਿਚਾਰ? ਮੈਨੂੰ ਜੀ ਉਹ ਹਰ ਕੀ ਪੌੜੀ ਦਾ ਮੇਰੇ ਮਨ ਦੇ ਵਿੱਚ ਉਹ ਐਂ ਲੱਗਦਾ ਜਿਵੇਂ ਹਰਿਦੁਆਰ ਦੀ ਹੈਗੀ ਨਾ ਨਕਲ ਕੀਤੀ ਹੋਈ ਹੈ। ਅੱਛਾ ਜੀ। ਆਈ ਡੋਂਟ ਥਿੰਕ ਕਿ ਵੀ ਸਾਡੇ ਕੋਈ ਫਰਕ ਹੈ, ਸਾਰੀਆਂ ਪੌੜੀਆਂ ਇੱਕੋ ਹੀ ਨੇ ਸਾਡੇ ਲਈ ਤਾਂ। ਸਾਡੇ ਦਾ ਗੁਰੂ ਮਹਾਰਾਜ ਉੱਥੇ ਕੋਈ ਖਾਸ ਨਹੀਂ ਹੈ ਸਪੈਸ਼ਲ ਚੀਜ਼, ਸਾਡੇ ਦਾ ਉੱਥੇ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਸਾਡੇ ਲਈ, ਤਾਂ ਉਹ ਹੈ ਹਰ ਦੀ ਜਗ੍ਹਾ, ਨਾ ਕਿ ਉਹ ਜਿਵੇਂ ਬਾਕੀ ਥਾਵਾਂ ਦੇ ਚੀਜ਼ਾਂ ਬਣੀਆਂ ਹੋਈਆਂ ਨੇ ਸਪੈਸ਼ਲ ਹਰ ਕੀ ਪੌੜੀ। ਲੋਕੀ ਉੱਥੇ ਜਾਂਦੇ ਨੇ ਜਲ ਵੀ ਲੈਂਦੇ ਨੇ ਜੀ, ਉਹਦੇ ਬਾਰੇ ਠੀਕ ਨਹੀਂ ਹੋ ਰਸਮ? ਆਈ ਪਰਸਨਲੀ ਡੋਂਟ ਥਿੰਕ, ਜੇ ਜਲ ਲੈਣਾ ਲੈਣ ਦਾ ਜਲ ਲੈਣਾ ਤਾਂ ਚੰਗੀ ਗੱਲ ਹੈ, ਪਰ ਤੁਸੀਂ ਕਿਤੇ ਵੀ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਉੱਥੇ ਖਾਸ ਹੈ ਉਹ ਜਲ ਦੇ ਵਿੱਚ। ਸਰੋਵਰ ਦਾ ਸਾਰਾ ਜਲ ਜਿਹੜਾ ਸਾਰੇ ਥਾਂ ਤੇ ਉਹੀ ਇੱਕੋ ਹੀ ਜਲ ਹੈ, ਉਹੀ ਗੁਰਬਾਣੀ ਦਾ ਤੇਜ ਪ੍ਰਤਾਪ ਉਹ ਸਾਰੇ ਸਰੋਵਰ ਦੇ ਪਾਣੀ ਦੇ ਵਿੱਚ ਹੀ ਹੈ। ਠੀਕ ਹੈ ਜੀ, ਮਿਹਰਬਾਨੀ। ਹਾਂਜੀ ਸਰ, ਸੁਰਜੀਤ ਸਿੰਘ ਜੀ ਅੰਮ੍ਰਿਤਸਰ। ਵਾਹਿਗੁਰੂ ਜੀ ਕੀ ਫਤਿਹ ਜੀ, ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ ਮੇਰੇ ਦੋ ਸਵਾਲ ਨੇ, ਇੱਕ ਤਾਂ ਬਿਮਾਰੀ ਦੇ ਉੱਤੇ ਹੀ ਹੈ, ਇਹ ਬਿਮਾਰੀ ਜਿਹੜੀ ਹੈ ਦਿਮਾਗ ਦੀ ਹੈ, ਇੱਕ ਨੂੰ ਬ੍ਰੇਨ ਫੈਕ ਬਿਮਾਰੀ ਨੂੰ ਕਹਿੰਦੇ ਹੈ, ਬੰਦੇ ਦਾ ਦਿਮਾਗ ਅਚਾਨਕ ਗਾਇਬ ਹੋ ਜਾਣਾ ਅਤੇ ਫਿਰ ਵਾਪਸ ਆ ਜਾਣਾ, ਇਹ ਤੁਹਾਡਾ ਕੋਈ ਐਕਸਪੀਰੀਅੰਸ ਹੈ? ਦੇਖੋ ਜੀ, ਕਈ ਬ੍ਰੇਨ ਫੈਗ ਹੈ ਫੋਗ ਜੀ। ਹਾਂਜੀ, ਬ੍ਰੇਨ ਫੋਗ ਜਾਂ ਫੈਗ, ਇਹ ਠੀਕ ਹੈ ਗੱਲ ਤੁਹਾਡੀ, ਇਹ ਹੋ ਜਾਂਦਾ ਹੈ ਜਦੋਂ ਸਾਡੇ ਪਰਪਲੈਕਸਿਟੀ ਹੁੰਦੀ ਹੈ ਨਾ ਮਨ ਦੇ ਵਿੱਚ, ਤਾਂ ਇਹ ਲੱਗ ਜਾਂਦਾ ਜਾਂ ਮਨ ਤੌਰ ਪਰ ਹੋ ਗਿਆ, ਤੇ ਫਿਰ ਜਦੋਂ ਉਸਨੂੰ ਬੰਦਾ ਸ਼ਾਂਤੀ ਦੇ ਵਿੱਚ ਆਵੇ ਤੇ ਕੁਛ ਸਮੇਂ ਬਾਅਦ ਉਹ ਸੁਰਤ ਫਿਰ ਸੰਭਾਲਦਾ ਤੇ ਫਿਰ ਉਹ ਠੀਕ ਠਾਕ ਮਹਿਸੂਸ ਕਰਦਾ। ਇਹ ਚੀਜ਼ਾਂ ਜ਼ਿਆਦਾਤਰ ਪ੍ਰੈਸ਼ਰ ਕਰਕੇ ਹੋ ਜਾਂਦੀਆਂ ਨੇ, ਜ਼ਿਆਦਾਤਰ ਤਾਂ ਕਰਕੇ ਜਦੋਂ ਸਟਿਮੂਲੇਸ਼ ਓਵਰਲੋਡ ਹੋ ਜਾਂਦਾ ਨਾ, ਜਿਹਦੇ ਨਾਲ ਸਾਰੇ ਪਾਸਿਓਂ ਸਾਡੇ ਮਨ ਦੇ ਉੱਤੇ ਚੱਲ ਰਹੀਆਂ ਹੈਗੀਆਂ ਨੇ, ਪ੍ਰੈਸ਼ਰ ਪੈ ਰਹੇ ਨੇ, ਬੰਦੇ ਨੂੰ ਪਤਾ ਨਹੀਂ ਲੱਗਦਾ, ਜਿਵੇਂ ਲਾਟੂ ਵਾਂਗੂ ਘੁੰਮ ਜਾਂਦਾ ਨਾ, ਇਸ ਤਰ੍ਹਾਂ ਮਤਲਬ ਦਿਮਾਗ ਤੇ ਅਸਰ ਹੋ ਜਾਂਦਾ। ਸਿਰਫ ਫਾਇਦਾ ਉਹ ਇਹਦਾ ਇਲਾਜ ਇਹੀ ਹੈ, ਟੂ ਬੈਕ ਆਫ ਐਂਡ ਸਟਾਰਟ ਅਗੇਨ। ਡਾਕਟਰ ਸਾਹਿਬ ਮੈਨੂੰ ਇਹ ਬ੍ਰੇਨ ਕਲੌਟ ਤੋਂ ਹੋਇਆ ਸੀਗਾ 5-6 ਸਾਲ ਪਹਿਲਾਂ, ਉਸ ਤੋਂ ਬਾਅਦ ਇਹ ਮੈਨੂੰ ਬਿਮਾਰੀ ਲੱਗੀ ਹੈ। ਬ੍ਰੇਨ ਕਲੌਟ ਹੋਇਆ ਸੀ ਜੀ? ਜੀ ਹਾਂਜੀ ਹਾਂ, ਉਹ ਸਿਚੁਏਸ਼ਨ ਹੋਰ ਹੈ ਜੀ, ਮੈਂ ਇਹ ਗੱਲ ਕਰ ਰਿਹਾ ਸੀ ਜਿਹੜਾ ਸਾਈਕੋਲੋਜੀਕਲ ਇਸ਼ੂ ਸੀਗਾ ਇਹ, ਤੇ ਜਿਹੜਾ ਉਹ ਬ੍ਰੇਨ ਕਲੌਟ ਦੀ ਗੱਲ ਕਰ ਰਿਹਾ ਉਹ ਤੁਹਾਨੂੰ ਉਹ ਤਾਂ ਦੇਖੋ ਨਿਊਰੋਲੋਜਿਸਟ ਤੇ ਨਿਊਰੋਸਰਜਨ ਟ੍ਰੀਟ ਕਰਦੇ ਨੇ ਉਹਨਾਂ ਚੀਜ਼ਾਂ ਨੂੰ, ਉਹਦੇ ਨਾਲ ਇਹ ਜਿਹੜੀ ਬਿਮਾਰੀ ਹੈ ਡਿਪੈਂਡਿੰਗ ਔਨ ਕਿੰਨੇ ਕੀ ਤੁਹਾਡੇ ਜਿਹੜੇ ਨਿਊਰੋਨਸ ਨੇ ਉਹਨਾਂ ਤੇ ਕੀ ਅਸਰ ਹੋਇਆ ਤੇ ਕਿੰਨੀ ਉਹਨਾਂ ਦਾ ਡੈਮੇਜ ਹੋਇਆ, ਉਸ ਹਿਸਾਬ ਨਾਲ ਚੀਜ਼ਾਂ ਹੋ ਜਾਂਦੀਆਂ ਨੇ। ਪਰ ਕਈ ਵਾਰੀ ਇਹ ਵੀ ਹੁੰਦਾ ਕਿ ਅਸੀਂ ਰੀਟ੍ਰੇਨ ਕਰੀਏ ਆਪਣੇ ਬ੍ਰੇਨ ਨੂੰ ਤੇ ਉਹਦੇ ਨਾਲ ਕਾਫੀ ਤਾਈ ਸਾਡੀ ਰਿਕਵਰੀ ਵੀ ਹੋ ਸਕਦੀ ਹੈ। ਧਾਰਮਿਕ ਮਨੋਵਿਗਿਆਨ ਦੇ ਥਰੂ ਕੋਈ ਉਨਤੀ ਹੋ ਸਕਦੀ ਹੈ? ਆਈ ਬਿਲੀਵ ਕਿ ਵੀ ਜਿਹੜੀ ਤੁਹਾਡੀ ਰਿਹੈਬਲੀਟੇਸ਼ਨ ਜਿਹੜੀ ਟੈਕਨੀਕਸ ਨੇ ਉਹ ਇਸ ਚੀਜ਼ ਦੇ ਵਿੱਚ ਹੈਲਪ ਕਰ ਸਕਦੀਆਂ ਨੇ ਜੀ। ਡਾਕਟਰ ਸੁਰਿੰਦਰ ਸਿੰਘ ਜੀ ਤੁਹਾਡਾ ਹਾਂਜੀ ਡਾਕਟਰ ਸੁਰਿੰਦਰ ਸਿੰਘ ਜੀ ਤੁਹਾਡਾ ਇਸ ਹਾਂਜੀ ਸੁਰਜੀਤ ਸਿੰਘ ਜੀ ਤੁਹਾਡੀ ਆਵਾਜ਼ ਕੱਟ ਕੇ ਆ ਰਹੀ ਸੀ, ਗੱਲ ਸਮਝ ਨਹੀਂ ਆਈ। ਦੂਸਰਾ ਸਵਾਲ ਮੇਰਾ ਆ ਰਹੀ ਜੀ ਆਵਾਜ਼? ਹਾਂਜੀ ਹਾਂਜੀ। ਦੂਸਰਾ ਸਵਾਲ ਮੇਰਾ ਕਛਹਿਰੇ ਦੇ ਉੱਤੇ ਹੈ, ਕਛਹਿਰਾ ਜਿਹੜਾ ਕਥਾ ਉਪਦੇਸ਼ ਸਾਗਰ ਇੱਕ ਗ੍ਰੰਥ ਹੈ ਉਹਦਾ ਮੈਂ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਲਿਖਿਆ ਰਾਮ ਚੰਦਰ ਵੀ ਕਛਹਿਰਾ ਪਾਉਂਦਾ ਸੀਗਾ, ਹਨੂੰਮਾਨ ਵੀ ਕਛਹਿਰਾ ਪਾਉਂਦਾ ਸੀ, ਔਰ ਉਹਨੇ ਰੈਫਰੈਂਸ ਦਿੱਤਾ ਗੁਰਬਾਣੀ ਦਾ ਵਿੱਚ ਤਨਾਸਰੀ ਸ੍ਰੀ ਤ੍ਰਿਲੋਚਨ ਜੀ ਅੰਗ 695 ਰੈਫਰੈਂਸ ਦਿੱਤਾ, ਦਾਦੀ ਲਈ ਲੰਕਾ ਗੜ ਉਪਾਈ ਲਈ ਰਾਵਣ ਬਣ ਸਲ ਬਿਸਲ ਆਣ ਕਿਲੇ ਹਰੀ ਕਰਮ ਕਰ ਕਛੋਟੀ ਮਫੀਟਸ ਰੀ। ਇਹ ਗੱਲ ਕਿੱਥੋਂ ਤੱਕ ਠੀਕ ਹੈ? ਇਹ ਮੈਨੂੰ ਪਤਾ ਨਹੀਂ ਜੀ ਇਸ ਗੱਲ ਦਾ, ਇਹ ਤੁਹਾਨੂੰ ਆਪਣੇ ਸਿੱਖ ਮਿਸ਼ਨਰੀ ਕਾਲਜ ਵਾਲੇ ਐਕਸਪਲੇਨ ਕਰ ਸਕਦੇ ਨੇ। ਮੇਰਾ ਤਾਂ ਸਿਰਫ ਇਹ ਆ ਕਿ ਅੱਗੇ ਕਿਸੇ ਨੇ ਪਾਇਆ ਜਾਂ ਨਾ ਪਾਇਆ, ਸਾਡੇ ਲਈ ਜਿਹੜਾ ਕਛਹਿਰਾ ਪਹਿਨਣਾ ਨਾ
ਉਹ ਸੈਲਫ ਰਿਸਟ੍ਰੇਂਟ ਜਿਹੜੀ ਹੈ ਉਹਦੇ ਲਈ ਉਹ ਮਹਾਰਾਜ ਨੇ ਸਾਨੂੰ ਕਿਹਾ। ਲੋਕ ਆਮ ਧਰਮਾਂ ਵਾਲੇ ਕਹਿੰਦੇ ਆ ਦੇਖੋ ਔਰਤ ਮਾੜੀ ਆ, ਔਰਤ ਨੂੰ ਕਵਰ ਕਰਨਾ ਚਾਹੀਦਾ, ਬੁਰਕਾ ਪਾਉਣਾ ਚਾਹੀਦਾ ਜਾਂ ਉਹਨੂੰ ਪਿੱਛੇ ਰਹਿਣਾ ਚਾਹੀਦਾ। ਸਾਡੇ ਵਿੱਚ ਇਹ ਨਹੀਂ, ਸਾਡੇ ਚ ਬਰੋਬਰਤਾ ਦਿੱਤੀ ਹੈ ਮਹਾਰਾਜ ਨੇ। ਕਹਿੰਦੇ ਬੰਦੇ ਨੂੰ ਉਪਦੇਸ਼ ਦਿੱਤਾ ਕਿ ਵੀ ਤੂੰ ਭਾਈ ਪਤਨੀ ਵਰਤਾ ਬਣਨਾ ਤੇ ਔਰਤ ਤੇ ਔਰਤ ਨੂੰ ਪਤੀ ਵਰਤਾ ਬਣਨਾ, ਤੇ ਉਹਦੇ ਲਈ ਤੁਹਾਨੂੰ ਸੈਲਫ ਰਿਸਟ੍ਰੇਂਟ ਦੀ ਲੋੜ ਹੈ। ਉਹਦੇ ਲਈ ਸਾਨੂੰ ਕਸ਼ਹਿਰਾ ਜਿਹੜਾ ਇੱਥੋਂ ਸਿੱਖਿਆ ਦਿੰਦਾ ਇਸ ਚੀਜ਼ ਦੀ। ਹਾਂਜੀ ਥੈਂਕ ਯੂ। ਹਾਂਜੀ ਹਰਜੀਤ ਸਿੰਘ ਜੀ ਜਰਾ ਕਲੀਅਰ ਕਰ ਦੇਣਾ ਉਹਨਾਂ ਦਾ ਹਨੂੰਮਾਨ ਵਾਲਾ ਪੁਆਇੰਟ। ਉਹ ਸ਼ਬਦ ਵਿਚਾਰ ਹੀ ਪੂਰੀ ਕਰਨੀ ਪੈਣੀ ਹੈ, ਉਹਦੇ ਚ ਕਲੀਅਰ ਹੀ ਹੈ ਵੀ ਉਹ ਕਿਤੋਂ ਨਹੀਂ ਆਇਆ, ਸਾਡਾ ਆਪਣਾ ਹਿਸਾਬ ਕਿਤਾਬ ਹੈ, ਬਸ ਇੰਨਾ ਹਿਸਾਬ ਯਾਦ ਰੱਖੋ ਤੁਸੀਂ। ਇੰਨੀ ਕੁ ਗੱਲ ਕਹਿ ਸਕਦੇ ਹਾਂ ਕਿ ਜਿਹੜੀ ਤੁਸੀਂ ਇੱਕ ਪੰਕਤੀ ਕੋਟ ਕੀਤੀ ਹੈ ਨਾ ਭਗਤ ਤ੍ਰਿਲੋਚਨ ਦੇ ਸ਼ਬਦ ਦੀ, ਉਹ ਪੂਰੇ ਸ਼ਬਦ ਦੇ ਵਿੱਚ ਜਦੋਂ ਪੂਰੇ ਉਹਦੇ ਅਰਥ ਪੜੋਗੇ ਤੇ ਗੱਲ ਕਲੀਅਰ ਹੋ ਜਾਏਗੀ ਕਿ ਇਹਦਾ ਹਨੂੰਮਾਨ ਦਾ ਕਛਹਿਰੇ ਸਾਡੇ ਨਾਲ ਕੋਈ ਲਿੰਕ ਨਹੀਂ ਹੈਗਾ। ਉਹ ਇਤਿਹਾਸਿਕ ਕਹਾਣੀ ਦਾ ਰੈਫਰੈਂਸ ਹੈਗਾ ਤੇ ਹਨੂੰਮਾਨ ਕਛਹਿਰਾ ਪਾਉਂਦਾ ਸੀ ਕਿ ਨਹੀਂ ਪਾਉਂਦਾ ਸੀਗਾ ਉਹ ਚੀਜ਼ ਡਿਫਰੈਂਟ ਹੈਗੀ ਹੈ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ। ਉਹ ਨਾਲੇ ਸਾਡੇ 2-2 ਮੀਟਰ ਤੇ ਕਛਹਿਰੇ ਹੁਣ ਕਛੀਆਂ ਨਾਲ ਕਿੱਥੇ ਮੇਲ ਖਾਂਦੇ ਆ, ਉਹਦੀ ਤਾਂ ਕਛੋਟੀ ਸੀਗੀ ਕਛਹਿਰੇ। ਹਾਂਜੀ ਚਲੋ ਰਜਿੰਦਰ ਸਿੰਘ ਜੀ ਅਲਬਾਮਾ। ਅੱਜ ਕੱਲ ਦਾ ਜਿਹੜੇ ਐਨੀਮਲ ਲਵਰਸ ਨੇ ਜੀ ਇਹਨਾਂ ਕੰਟਰੀਜ਼ ਦੇ ਵਿੱਚ, ਵੈਸਟਰਨ ਕੰਟਰੀ, ਉਹਦਾ ਉਹ ਆਪਣੇ ਕੁੱਤਿਆਂ ਦੇ ਇਸ਼ਾਰੇ ਪਾਉਂਦੇ ਆ, ਕਵਰ ਕਰ ਦਿੰਦੇ ਆ ਉਹਨਾਂ ਨੂੰ ਜਿਵੇਂ ਕੱਪੜੇ ਪਾਉਣੇ ਹੁੰਦੇ ਆ ਆਪਣੇ ਸ਼ੌਕ ਦੇ ਨਾਲ। ਪਰ ਸਾਡਾ ਜਿਹੜਾ ਹੈ ਨਾ ਸਾਡਾ ਇਸ ਇਹਨਾਂ ਗੱਲਾਂ ਕਰਕੇ ਨੀ, ਸਾਡਾ ਹੈਗਾ ਜੀ ਇਸ਼ਾਰਾ ਉੱਚੇ ਕਰੈਕਟਰ ਦੀ, ਉੱਚੇ ਕਿਰਦਾਰ ਦੀ ਨਿਸ਼ਾਨੀ। ਗੁਰੂ ਸਾਹਿਬ ਜੀ ਨੇ ਜਦੋਂ ਇਹ ਇਸ਼ਾਰਾ ਬਖਸ਼ਿਸ਼ ਕੀਤਾ ਨਾਲ ਇਹ ਦੱਸ ਦਿੱਤਾ ਵੀ ਤੇਰਾ ਕਿਰਦਾਰ ਵੀ ਇਹਦੇ ਮੁਤਾਬਕ ਹੋਣਾ ਚਾਹੀਦਾ। ਪਰ ਬੇਟੀ ਕੋ ਬੇਟੀ ਜਾਣੇ, ਜਿਹੜਾ ਸਾਸੀ ਪੜ੍ਹਦੇ ਹੈਗਾ ਪਰ ਇਸਤਰੀ ਕੋ ਮਾਤ ਬਖਾਨੇ, ਉਹ ਗੱਲ ਸਾਨੂੰ ਉਹ ਕਛਹਿਰੇ ਵਿੱਚੋਂ ਸਾਰੀ ਯਾਦ ਆਉਂਦੀ। ਪਰ ਪਿਆਰ ਰੂਪ ਨਾਲ ਦੇਖੇ ਨੇਤਰ ਦੀ ਗੱਲ ਯਾਦ ਕਰਾਉਂਦੀ ਆ, ਕਛਹਿਰਾ ਵੀ ਉਹੀ ਯਾਦ ਕਰਾਉਂਦਾ। ਦੇਖੇ ਨੇਤਰ ਦੀ ਜਿਹੜੀ ਗੱਲ ਗੁਰਬਾਣੀ ਨੇ ਯਾਦ ਕਰਾਈ ਹੈ, ਕਛਹਿਰੇ ਦੇ ਵਿੱਚ ਵੀ ਸਾਡੇ ਚ ਗੁਣ ਹੈਗਾ। ਦੂਸਰੀ ਗੱਲ ਹੈਗੀ ਹੈ ਸਾਡਾ ਕਛਹਿਰਾ ਜਿਹੜਾ ਗੋਡਿਆਂ ਤੋਂ ਨੀਵਾਂ ਨਹੀਂ ਹੋਣਾ ਚਾਹੀਦਾ, ਨੰਗੇਜ਼ ਢੱਕਣ ਦਾ ਵੀ ਸਭ ਤੋਂ ਵਧੀਆ ਸਾਧਨ ਕਛਹਿਰਾ ਹੈਗਾ। ਤੁਸੀਂ ਆਮ ਦੂਜੇ ਅੰਡਰਵੀਅਰ ਪਾ ਕੇ ਆਮ ਨਹੀਂ ਫਿਰ ਸਕਦੇ, ਜੇ ਪਰਿਵਾਰ ਦੇ ਵਿੱਚ ਵੀ ਹੋਵੇ ਤਾਂ ਨਹੀਂ ਫਿਰ ਸਕਦੇ। ਹਾਲਾਂਕਿ ਸ਼ਹਿਰਾ ਪਾ ਕੇ ਤੁਹਾਨੂੰ ਇਹੋ ਜਿਹੀ ਪਾਬੰਦੀ ਪ੍ਰੋਬਲਮ ਨਹੀਂ ਆਉਂਦੀ। ਗੁਰੂ ਨੇ ਕਿੱਦਾਂ ਦੀ ਚੀਜ਼ਾਂ ਬਖਸ਼ੀਆਂ ਕਿ ਦੇਖੋ, ਸੋਚ ਕੇ ਦੇਖੋ, ਕਦੀ ਖਿਆਲ ਕਰਕੇ ਦੇਖੀ ਅਸੀਂ, ਜਿਹੜੀ ਆਮ ਤੁਸੀਂ ਨਹੀਂ ਪਾ ਕੇ ਚੱਲ ਸਕਦੇ। ਲੇਕਿਨ ਇਹਦੇ ਤੇ ਇਹ ਜੇ ਕਿਤੇ ਐਮਰਜੈਂਸੀ ਅਸੀਂ ਪਾਇਆ ਵੀ ਹੋਇਆ ਤਾਂ ਇਹ ਤੇ ਇੱਕ ਸਮਝੋ ਨਿੱਕਰ ਜਿਹਨੂੰ ਅਸੀਂ ਕਹਿੰਦੇ ਸ਼ਾਰਟ ਦਾ ਕੰਮ ਜਿਹੜਾ ਉਹ ਵੀ ਨਾਲ ਸਾਡੇ ਕਰਦਾ ਹੈ ਸ਼ਹਿਰਾ। ਇਸੋ ਜਿਹੀਆਂ ਚੀਜ਼ਾਂ ਗੁਰੂ ਨੇ ਬਖਸ਼ਿਸ਼ ਕੀਤੀਆਂ ਜਿਹਦਾ ਸਾਡੇ ਉਸ ਕਿੱਥੋਂ ਅਸੀਂ ਉਹਦਾ ਨਾਂ ਲੈ ਲਿਆ ਤਾਂ ਕਿਹਦਾ ਜ਼ਿਕਰ ਕਰ ਲਿਆ ਜਿਹਨੂੰ ਪਤਾ ਹੀ ਨਹੀਂ ਕਛਹਿਰਾ ਕਿਹੜਾ ਹੁੰਦਾ ਤੇ ਕਿੱਥੋਂ ਆਇਆ। ਇਸ ਕਰਕੇ ਕਛਹਿਰੇ ਦੀ ਇਹ ਜਿਹੜਾ ਕਾਜੀ ਨੂਰ ਮੁਹੰਮਦ ਲਿਖਦਾ ਨਾ, ਇਹ ਸੱਗ ਕਿਸੇ ਭੱਜੇ ਜਾਂਦੇ ਉੱਤੇ ਵੈਰ ਨਹੀਂ ਕਰਦੇ, ਨਾ ਹੀ ਰਾਮ ਚੋਂ ਭੱਜੇ ਜਾਂਦੇ ਦਾ ਰਾਹ ਰੁਕਦੇ ਹਨ। ਔਰਤ ਭਾਵੇਂ ਬੁੱਢੀ ਹੋਵੇ ਜਾਂ ਜਵਾਨ, ਉਸਨੂੰ ਛੂਹਦੇ ਤੱਕ ਨਹੀਂ। ਕਿਉਂ? ਕਿਉਂ ਇਹਨਾਂ ਚੋਂ ਕੋਈ ਚੋਰੀ ਚੋਰੀ ਯਾਰੀ ਨਹੀਂ ਕਰਦਾ, ਕਿਉਂਕਿ ਚੋਰ ਯਾਰ ਨੂੰ ਆਪਣਾ ਮਿੱਤਰ ਹੀ ਨਹੀਂ ਬਣਾਉਂਦੇ। ਸੱਚ ਪਿੱਛੋਂ ਤਾਂ ਸੱਗ ਨਹੀਂ, ਇਹ ਸ਼ੇਰ ਹਨ। ਜਦ ਰੰਗ ਵਿੱਚ ਖੰਡਾ ਚੱਲਦਾ ਹੈ ਤਾਂ ਸ਼ੇਰਾਂ ਵਾਂਗੂ ਦਲੇਰੀ ਦਿਖਾਉਂਦੇ ਹਨ। ਇਹ ਹੈ ਸਿੱਖਾਂ ਦੇ ਕਿਰਦਾਰ ਕਛਹਿਰੇ ਦੀ ਗੱਲ ਜਿਹੜੀ ਉੱਚੇ ਚਰਨ ਦੀ। ਥੈਂਕ ਯੂ ਜੀ, ਥੈਂਕ ਯੂ ਫਾਰ ਐਕਸਪਲੇਨਿੰਗ। ਹਾਂਜੀ ਚੱਲੀਏਗਾ ਸਰ ਰਜਿੰਦਰ ਸਿੰਘ ਜੀ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਰਪਾਲ ਸਿੰਘ ਵੀਰ ਜੀ, ਤੁਸੀਂ ਜਿਹੜਾ ਇਹ ਸਾਰਿਆਂ ਨੂੰ ਯਾਤਰਾ ਕਰਾਈ ਹੈ ਤੇ ਇਹਨਾਂ ਦੀ ਇਹਨਾਂ ਨੂੰ ਬੇਨਤੀ ਕਰ ਦਿਓ ਕਿ ਜਿਹੜੀ ਭੇਟਾ ਹੈ ਰਜਿੰਦਰ ਸਿੰਘ ਅਲਬਾਮਾ ਵਾਲਿਆਂ ਨੂੰ ਭੇਜ ਦੇਣ ਤਾਂ ਕਿ ਇਹਨਾਂ ਦੀ ਯਾਤਰਾ ਪੂਰੀ ਹੋ ਜਾਵੇ, ਜਿੱਥੇ ਯਾਤਰਾ ਅੱਧੀ ਰਹਿ ਜਾਏ। ਥੈਂਕ ਯੂ ਜੀ, ਥੈਂਕ ਯੂ, ਤੁਸੀਂ ਕਰਤੀ ਹੈ ਗੱਲ, ਪਹੁੰਚ ਗਈ ਹੈ ਸਭ। ਅੱਛਾ ਡਾਕਟਰ ਸੁਰਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਛਹਿਰੇ ਦੇ ਨਾਲ ਇੱਕ ਮੇਰੇ ਦਿਮਾਗ 'ਚ ਗੱਲ ਆ ਰਹੀ ਸੀ ਕਿ ਫਿਜ਼ੀਕਲ ਕੰਫਰਟ, ਜਿਸ ਤਰ੍ਹਾਂ ਉਦੋਂ ਘੋੜ ਸਵਾਰੀ ਵਗੈਰਾ ਕਰਦੇ ਸੀ ਸਿੰਘ ਜਿਹੜੇ ਸੀਗੇ, ਤੇ ਉਹ ਜੇ ਧੋਤੀਆਂ ਬੰਨ ਕੇ ਘੋੜ ਸਵਾਰੀ ਨਹੀਂ ਹੋ ਸਕਦੀ, ਕਛਹਿਰੇ ਨਾਲ ਘੋੜ ਸਵਾਰੀ ਬੜੀ ਸੋਹਣੀ ਹੁੰਦੀ ਹੈ। ਹਾਂਜੀ, ਉਹ ਜਿਹੜੇ ਕਾਰਨ ਨੇ ਜੀ, ਦੋ ਸੈਕੰਡਰੀ ਰੀਜ਼ਨ, ਜਿਹੜਾ ਮੇਨ ਕਾਰਨ ਮਹਾਰਾਜ ਨੇ ਦਿੱਤਾ ਉਹ ਸਾਨੂੰ ਸੈਲਫ ਰਿਸਟ੍ਰੇਂਟ, ਤੇ ਉਹ ਬਾਕੀ ਜਿਹੜੇ ਨੇ ਰਿਲੇਟਡ ਫੈਕਟਰਸ ਨੇ। ਹਾਂਜੀ, ਜਿਵੇਂ ਹੁਣ ਸੈਲਫ ਤਾਂ ਹੈ ਹੀ ਹੈ ਜੀ, ਸੈਲਫ ਰਿਸਟ੍ਰੇਂਟ ਤਾਂ ਹੈ ਹੀ, ਸੈਕੰਡਰੀ ਫੈਕਟਰ ਫਿਜ਼ੀਕਲੀ ਇਟਸ ਕੰਫਰਟੇਬਲ। ਅੱਛਾ, ਹੁਣ ਅੱਗੇ ਚੱਲੀਏ ਜੀ। ਹਾਂਜੀ ਹਾਂਜੀ, ਤੇ ਅੱਗੇ ਦੇਖੋ ਹੁਣ ਮਹਾਰਾਜ ਨੇ ਕਿਹਾ ਬਈ ਮਨ ਜੀਤ ਹੈ ਜਗ ਜੀਤ, ਬਈ ਸਾਨੂੰ ਜਿਹੜਾ ਮਨ ਜਿੱਤਣਾ ਨਾ ਸਾਡੇ ਲਈ, ਜੇ ਅਸੀਂ ਇੱਕ ਕਾਰਾਂ ਨੂੰ ਪਾਇਆ ਤੇ ਉਹਨਾਂ ਨੂੰ ਹਿਸਾਬ ਨਾਲ ਸੋਚ ਵਿਚਾਰ ਕੇ ਕਰੀਏ ਕਿ ਉਹਨਾਂ ਦੇ ਬਿਹਾਈਂਡ ਫਿਲਾਸਫੀ ਕੀ ਹੈ, ਉਹਨੂੰ ਮਨ ਦੇ ਵਿੱਚ ਵਸਾਈਏ
ਤਾਂ ਕਿ ਸਾਡੇ ਨਾਲ ਗੁਰੂ ਕਨੈਕਸ਼ਨ ਵੀ ਬਣਿਆ, ਗੁਰੂ ਨਾਲ ਕਨੈਕਸ਼ਨ ਵੀ ਬਣੇ ਤੇ ਸਾਡੇ ਜੀਵਨ ਚ ਵੀ ਟਰਾਂਸਫੋਰਮੇਸ਼ਨ ਆਵੇ। ਤੇ ਜਦੋਂ ਅਸੀਂ ਆਪਣੇ ਵਿੱਚ ਆ ਗਏ ਤਾਂ ਸਾਡੇ ਤੋਂ ਆਪਣੇ ਆਪ ਜਿਹੜੇ ਦੂਜੇ ਨੇ ਨਾ, ਦੂਜਿਆਂ ਨੂੰ ਬਦਲਣ ਦੀ ਲੋੜ ਨਹੀਂ, ਉਹਨਾਂ ਦੇ ਆਪਣੇ ਆਪ ਅਸਰ ਹੋਣ ਲੱਗ ਜਾਂਦੇ ਨੇ। ਤੇ ਅੱਗੇ ਮਹਾਰਾਜ ਦਿੰਦੇ ਨੇ ਹੈਗੇ ਨੇ, ਅਗਲੀ ਪੌੜੀ ਚ ਫਰਮਾਉਂਦੇ ਨੇ ਕਿ ਬਈ ਜਿਹੜਾ ਸੰਯੋਗ ਵਿਯੋਗ ਜਿਹੜੇ ਸਾਰੇ ਕਾਰ ਨੇ ਉਹਨੇ ਆਪ ਹੀ ਚਲਾਏ ਨੇ, ਸਾਰੀਆਂ ਚੀਜ਼ਾਂ ਦਾ ਮਾਲਕ ਹੋਈ ਆਪ ਨਾਥੀ ਸਬਜਾ ਦੇ ਉਪਦੇਸ਼ ਰਾਹੀਂ। ਤੇ ਫਿਰ ਉਸ ਤੋਂ ਬਾਅਦ ਪੌੜੀ ਦੇ ਬਈ ਦੱਸਦੇ ਨੇ ਕਿ ਬਈ ਇੱਕ ਕਮਾਈ ਜਗਤ ਵਿਆਹੀ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿੱਥੇ ਸੁਭਾਵੇ ਦਿਵੇ ਚਲਾਵੇ, ਜੋ ਪ੍ਰਮਾਣ ਉਹ ਵੇਖਿਆ ਉਹਨਾਂ ਨਦਰ ਨਾ ਆਵੇ ਬਹੁਤ ਆਏ ਵਡਾਣ। ਦੇਖੋ ਵਡਾਣ ਕਿਵੇਂ ਆਏ, ਕਿਵੇਂ ਉਹਦੇ ਜਿਹੜੇ ਨੇ ਖਿਆਲ ਹੈਗਾ ਪੁਰਾਣਾ ਕਿ ਵੀ ਤਿੰਨ ਚੇਲੇ ਨੇ। ਪਰ ਦੇਖਿਆ ਜਾਵੇ ਤਾਂ ਫਰੋਮ ਬਾਇਓਲੋਜੀਕਲ ਐਂਗਲ, ਜਿਵੇਂ ਹੁਣ ਮਿਸਾਲ ਦੇ ਤੌਰ ਤੇ ਸਾਡੇ CBC ਜਿਹਨੂੰ ਕਹਿੰਦੇ ਕੰਪਲੀਟ ਬਲੱਡ ਕਾਊਂਟ, ਉਹਦੇ ਰੈੱਡ ਸੈਲਸ ਵੀ ਹੁੰਦੇ, ਬਾਕੀ ਵਾਈਟ ਸੈਲਸ ਨੇ, ਪਲੇਟਲੈਟਸ ਇਹਦੀਆਂ ਚੀਜ਼ਾਂ ਨੇ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਕਿੱਥੇ ਬਣਦੀਆਂ ਨੇ, ਸਾਡੇ ਜਿਹੜੇ ਬੋਨ ਨਾ ਬੋਨ ਮੈਰੋ ਉਹਦੇ ਵਿੱਚੋਂ ਬਣਦੀਆਂ ਨੇ। ਸੋ ਇੱਕ ਕਿਸਮ ਦਾ ਬੋਨ ਮੈਰੋ ਸਾਡੀ ਜਿਹੜੀ ਉਹ ਬ੍ਰਹਿਮਾ ਦਾ ਕੰਮ ਕਰਦੀ ਹੈ, ਤੇ ਦੂਜੇ ਪਾਸੇ ਜਦੋਂ ਸੈਲਸ ਕ੍ਰੀਏਟ ਹੋ ਜਾਂਦੇ ਨੇ ਉਹ ਸਰਕੂਲੇਟ ਕਰਦੇ ਆ, ਉਹਨਾਂ ਦੇ ਫੰਕਸ਼ਨ ਜਿਹੜੇ ਨੇ ਉਹਨਾਂ ਦੇ ਨਾਲ ਉਹਨਾਂ ਦੀ ਉਮਰ ਵੀ ਬੰਨੀ ਹੋਈ ਹੁੰਦੀ ਹੈ, ਜਦੋਂ ਉਹਨਾਂ ਦਾ ਅੰਤ ਆਉਣ ਵਾਲਾ ਹੁੰਦਾ, ਜਿਵੇਂ ਰੈੱਡ ਬਲੱਡ ਸੈਲ 120 ਦਿਨਾਂ ਬਾਅਦ ਉਹਦੀ ਲਾਈਫ ਸਪੈਨ ਖਤਮ ਹੋ ਜਾਂਦਾ। ਤੇ ਫਿਰ ਉਹਨਾਂ ਅਗੜ ਦੋੜੇ ਹੋ ਜਾਂਦੇ ਆ, ਜਿਵੇਂ ਅਸੀਂ ਸਾਡੇ ਸਰੀਰ ਜਿਹੜੇ ਨੇ ਉਹ ਘੱਟ ਜਾਂਦੇ ਨੇ, ਤੇ ਅਖੀਰ ਤੇ ਬੁਢੇਪਾ ਆ ਜਾਂਦਾ। ਉਹ ਫਿਰ ਸਪਲੀਨ ਦੇ ਵਿੱਚ ਚਲੇ ਜਾਂਦੇ ਨੇ, ਸਪਲੀਨ ਉਹਨਾਂ ਨੂੰ ਉੱਥੇ ਸਮੈਸ਼ ਕਰ ਦਿੰਦਾ, ਤੇ ਉੱਥੋਂ ਫਿਰ ਜਿਹੜੇ ਐਲੀਮੈਂਟਸ ਅਲੱਗ ਅਲੱਗ ਹੋ ਕੇ ਫਿਰ ਦੁਬਾਰਾ ਸਰਕੂਲੇਸ਼ਨ ਜਾਂਦੇ ਨੇ, ਫਿਰ ਬੋਨ ਮਾਰੇ ਦੇ ਰਾਹੀਂ ਚੱਲਦੇ ਰਹਿੰਦੇ ਨੇ। ਦੇਖੋ ਕਿੰਨਾ ਵੰਡਰਸ ਫਿਨੋਮੇਨਾ। ਇਸੇ ਤਰ੍ਹਾਂ ਬਾਕੀ ਦੇ ਸਾਰੇ ਸਰੀਰ ਦੇ ਵਿੱਚ ਵੀ ਜਿਹੜੇ ਸੈੱਲ ਨੇ ਨਾ, ਜਿਹੜੇ ਸਾਡੇ ਡਿਫਰੈਂਟ ਆਰਗਨ ਸਿਸਟਮ ਨੇ, ਉਹ ਇਸੇ ਤਰ੍ਹਾਂ ਬਣਦੇ ਰਹਿੰਦੇ ਨੇ, ਨਵੇਂ ਹੁੰਦੇ ਰਹਿੰਦੇ ਨੇ। ਇਹ ਤਾਂ ਹੈ ਬਾਇਓਲੋਜੀਕਲ। ਇਸੇ ਨੂੰ ਜੋ ਭਗਤ ਕਬੀਰ ਜੀ ਨੇ ਦੱਸਿਆ ਹੈਗਾ, ਜਿਹੜਾ ਸ਼ਬਦ ਆਉਂਦਾ ਹੈਗਾ ਕਿ ਬਈ ਪਾਤੀ ਪਾਤੀ ਕਰਕੇ ਸ਼ਬਦ ਆਉਂਦਾ, ਉਹਦੇ ਵਿੱਚ ਇਸ ਚੀਜ਼ ਨੂੰ ਡਿਸਕ੍ਰਾਈਬ ਕੀਤਾ ਹੈਗਾ ਇਸ ਫਿਨੋਮੇਨ ਨੂੰ। ਹਾਂਜੀ ਹਾਂਜੀ ਹਾਂਜੀ, ਉਹ ਸ਼ਬਦ। ਤੇ ਕਹਿਣ ਦਾ ਮਤਲਬ ਬਈ ਇਹ ਜਿਹੜੇ ਸਿਸਟਮ ਨੇ ਸਾਡੇ ਅੰਦਰੇ ਹੀ ਮਹਾਰਾਜ ਨੇ ਦੇਖੋ ਕਿਵੇਂ ਪੈਦਾ ਕੀਤੇ ਆ ਉਹਦੇ, ਤੇ ਇਸੇ ਕਰਕੇ ਮਹਾਰਾਜ ਕਹਿੰਦੇ ਇਹਨਾਂ ਨੂੰ ਪੂਜਣ ਦੀ ਲੋੜ ਨਹੀਂ, ਸਿਰਫ ਉਹਨੂੰ ਪੂਜਣਾ। ਆਦੇਸ਼ ਸਹਿ ਆਦੇਸ਼, ਆਦ ਅਨਿਲ ਅਨਾਦ, ਆਦ ਅਨਿਲ ਅਨਾਦ ਅਨਾਹ ਜੁਗ ਜੁਗ ਇੱਕੋ ਵੇਸ, ਤੇ ਉਹ ਜਿਹੜਾ ਉਸ ਨੂੰ ਹੀ ਅਸੀਂ ਪੂਜਣਾ। ਉਹਦੀ ਜਿਹਦੀ ਵਾਕਫੀਅਤ ਉਹਨਾਂ ਨੇ ਸਾਨੂੰ ਮੂਲ ਮੰਤਰ ਦਿੱਤੀ ਹੈ, ਤੇ ਜਪਜੀ ਸਾਹਿਬ ਦੇ ਵਿੱਚ ਫਿਰ ਘੜੀ ਘੜੀ ਸਾਨੂੰ ਇਹ ਚੀਜ਼ ਦਾ ਵਿਸਥਾਰ ਨਾਲ ਬਿਆਨ ਕਰਦੇ ਆ ਰਹੇ ਨੇ। ਤੇ ਇਸੇ ਰੂਪ ਦੇ ਵਿੱਚ ਹੀ ਮਹਾਰਾਜ ਸਾਰੀ ਬਾਣੀ ਦੇ ਵਿੱਚ, ਪੰਜਾਂ ਬਾਣੀਆਂ ਦੇ ਵਿੱਚ ਥਾਂ ਥਾਂ ਤੇ ਇਹਨਾਂ ਚੀਜ਼ਾਂ ਦਾ ਮੁੜ ਕੇ ਰਿਵੀਜ਼ਨ ਕਰਕੇ ਸਾਨੂੰ ਸਾਡੇ ਮਨ ਚ ਵਸਾਉਣ ਦੀ ਕੋਸ਼ਿਸ਼ ਕਰਦੇ ਆ ਕਿ ਸਾਡਾ ਤਾਂ ਜਿਹੜਾ ਤਾਲਕ ਹੈ ਸਿਰਫ ਇੱਕ ਅਕਾਲ ਪੁਰਖ ਦੇ ਨਾਲ ਹੀ ਹੈ। ਉਸ ਦੇ ਨਾਲ ਕਰਨ ਦੇ ਲਈ ਤੁਹਾਨੂੰ ਸਤਿਗੁਰ ਦੀ ਲੋੜ ਹੈ, ਸਤਿਗੁਰ ਤੋਂ ਬਗੈਰ, ਗੁਰੂ ਤੋਂ ਬਗੈਰ ਇਹ ਕਨੈਕਸ਼ਨ ਨਹੀਂ ਬਣ ਸਕਦਾ। ਅੱਛਾ, ਤੇ ਇਸ ਤੋਂ ਅਗਾਂਹ ਅੱਗੇ ਫਿਰ ਕੀ ਕਰਦੇ ਨੇ ਮਹਾਰਾਜ ਕਿ ਬਈ ਸਾਨੂੰ ਲੈ ਜਾਂਦੇ ਹੈਗੇ ਨੇ ਆਸਣ ਲੋਏ ਲੋਏ ਭੰਡਾਰ, ਜੋ ਕਿ ਇੱਕ ਵਾਰ ਕਰ ਵੇਖਿਆ ਸਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ, ਆਦੇਸ਼ ਸੇ ਆਦੇਸ਼, ਆਦਨ ਹੀ ਲਨਾਦਨ ਜੁਗ ਜੁਗ ਇੱਕੋ ਬਈਸ। ਵੀ ਉਹ ਤਾਂ ਬਣਾਉਂਦਾ ਢਾਉਂਦਾ ਹੀ ਰਹਿੰਦਾ ਚੀਜ਼ਾਂ ਸਾਰੀਆਂ, ਉਹਦੇ ਹੁਕਮ ਦੇ ਵਿੱਚ ਸਾਰੀਆਂ ਚੀਜ਼ਾਂ ਚੱਲਦੀਆਂ ਨੇ। ਸੋ ਮੈਂ ਸੋ ਈਵਨ ਦੇਖੋ ਜੇ ਅਸੀਂ ਜਿਹੜਾ ਹੈਗਾ ਰਾਤ ਨੂੰ ਸੌਂਦੇ ਹਾਂ, ਜਿਹੜਾ ਸਾਡਾ ਸੌਣ ਦਾ ਟਾਈਮ ਆ, ਉਹਦੇ ਵਿੱਚ ਚੀਜ਼ਾਂ ਰੀਕਲਾਸੀਫਾਈ ਹੋ ਜਾਂਦੀਆਂ ਸਾਡੇ ਡ੍ਰੀਮਸ ਵਿੱਚ ਹੀ, ਤੇ ਅਗਲੇ ਸਵੇਰੇ ਉੱਠਦੇ ਹਾਂ ਅਸੀਂ, ਫਿਰ ਸਾਡਾ ਮਨ ਫਰੈਸ਼ ਹੁੰਦਾ, ਤੇ ਉਦੋਂ ਫਿਰ ਅਸੀਂ ਦੁਬਾਰਾ ਦਿਨ ਸ਼ੁਰੂ ਕਰਦੇ ਹਾਂ। ਉਹ ਇੱਕ ਕਿਸਮ ਦੀ ਇਟਸ ਲਾਈਕ ਏ ਰੀਇਨਕਾਰਨੇਸ਼ਨ। ਕੱਲ ਦਾ ਜਿਹੜਾ ਸੀ ਸਾਰਾ ਖਤਮ ਹੋ ਕੇ ਤੇ ਉਹਦਾ ਰੀਕਲਾਸੀਫਾਈ ਹੋ ਕੇ ਸਾਰਾ ਕੁਝ, ਫਿਰ ਦੁਬਾਰਾ ਨਵਾਂ ਦਿਨ ਸ਼ੁਰੂ ਹੋ ਜਾਂਦਾ। ਜਿਉਂ ਜਿਉਂ ਸਾਰਾ ਇਹ ਕਾਰ ਵਿਹਾਰ ਚੱਲਦਾ ਰਹਿੰਦਾ, ਜਿੰਨਾ ਚ ਅੰਤਮ ਸਮਾਂ ਨਹੀਂ ਆਉਂਦਾ ਜਦੋਂ ਸਾਡੀ ਲੰਬੀ ਸਲੀਪ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਨੇ ਕਿ ਵੀ ਹੁਣ ਅੱਗੇ ਦੇਖੋ, ਗੁਰੂ ਸਾਹਿਬ ਸਾਨੂੰ ਯਾਦ ਕਰਾਉਂਦੇ ਆ ਬਈ ਸਾਡੇ ਕੋਲੇ ਇੱਕ ਦੂਜੀ ਪਾ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲਗੜਾ ਕਿ ਇੱਕ ਨਾਮ ਜਗਦੀਸ਼, ਇਹ ਤਰ੍ਹਾਂ ਹੈ ਪੌੜੀਆਂ ਚੜੀਆਂ ਹੋਏ ਕੀਸ, ਸੁਣ ਗੋ ਲਾਇਆ ਕਾਸਟੀ ਕੀਟਾਂ ਆਈਰੀਸ। ਮਹਾਰਾਜ ਦੱਸ ਰਹੇ ਨੇ ਕਿ ਸਾਰੀ ਜੋ ਨੂੰ ਉਹਨੂੰ ਜਿਵੇਂ ਮਰਜ਼ੀ ਰਿਪੀਟ ਕਰਕੇ ਇਸ ਤਰ੍ਹਾਂ ਕਰੀਏ, ਤੇ ਹੌਲੀ ਹੌਲੀ ਜਿਉਂ ਜਿਉਂ ਸਾਡੇ ਮਨ ਚ ਵਸਦਾ ਤੇ ਉਹਦੇ ਨਾਲ ਅਸੀਂ
फिर ओह ओहदे नाल एक हो जाने आ, पर एक होने लई साडे लई पौड़ियां ने। वो पौड़ियां किहड़ियां ने? वो पंज खंड दे रूप दे विच गां डिस्क्राइब करदे ने। ते ओहदे परे कहिंदे नज़र तों बगैर ओहदे इह चीज़ां नहीं प्राप्त हुंदियां। पर जे कोई कहे मैं ब्राइब दे नाल जां जोरा जरबी दे नाल ओहनूं पालूंगा, ये गल भुल जाओ। जिवें अगली पौड़ी दे विच जोर दी पौड़ी है, वह जरा प्रोजैक्ट करो जी। जोर दी पौड़ी कहिंदे ने आखन जोर चुपे न जोर, जोर न मंगन देन न जोर, जोर न जीवन मरने जोर, जोर न राय माल मनसोर, जोर न सुरती ज्ञान विचार, जोर न जुक्ति छुटे संसार, जिस जोर कर वेख्या सोए नानक उत्तम नीच न कोई। कहिंदे उहदे घर च सारे बराबर ने, कोई जोर दे नाल इह कोई चीज प्राप्ति नहीं हो सकती। ते की ढंग है, किस तरह प्राप्त हुंदी है, उहदे च फिर हुण सानूं डिस्क्राइब करदे ने। पहली गल धर्मखंड दी स्टेज दस दिया वे की है। वह धर्म राती रुति तिथि वार, पवन पानी अग्नि पताल, तिस वे धरती थाप रखी तनसाल, तिस वे जी जोत के रंग तिनके नाम अनेक अनंत, करमी करमी होए विचार, सच्चा आप सच्चा दरबार, तिथे सुन पंच प्रमाण, नदरी कर्म भवे निशान, कच पकाए उत्थे पाए। इहदे विच सानू दस रहे ने वी धर्मखंड की जिहड़ी है, जिहड़ी पहली पौड़ी है, वह धर्म की है। कि जिहड़ा सैटअप, जिहड़ी प्रकृति सैटअप हुई हुई है, वह देखो तुसीं किवें उसने वंडरफुल तरीके नाल कीती हुई है। ते इहदे विच ही धरती धर्मशाल के रूप के एस्टैबलिश की हुई है। तो साढ़े कर्मा का ही नबेड़ा है, करमी करमी सारी चीज़ें जो जे कर्म कहे आपे भी जापे ही नानक उत्तमियां हो जाए। तो ये इन्हों का जो असर है, फिर जाके गांह पता लगना भी इन्हों का की है, साढ़े किस तरह होंगे। ये सानू दस के महाराज फिर अगे तोरते ने कि भी भाई जोर है इतने साढ़िया अपन चॉइसिस आप करने। तो फिर अगे ज्ञान खंड की स्टेज के लैके जाते हैं, कहते देखो हुण तुसीं सवाल जवाब भी पुछो इन्हां चीज़ों। ये नहीं भाई एक ने कही दूजे ने मानी दोने हो गए ब्रह्म ज्ञानी, ये गल नहीं है महाराज। कहते इतने तो विचार करके देखो हुण तुसीं उहदे विच तुहानूं फिर निकलदा कि पवन पाणी बसंत किते कान महेश, किते वरमें घाट खड़िया रूप रंग के वेश, कितिया कर्म भूमि मेर किते किते तू उपदेश, किते इंद चंद सूर किते किते मंडल रेस, किते सिद्ध बुद्ध नाथ किते किते देवी वेश, किते देव दानव मुन किते किते देव दानव मुन किते किते रतन सुंद, कितिया खाणी कितिया वाणी किते पाद रिंद, कितिया सुरती सेव किते नानक अंत नांत। देखो किन्नी लंबी पौड़ी है, ये जिहड़ी ज्ञान वाली है। ये गलां बातें जिहड़ियां ने उही जिहड़ियां सानू महाराज ने कहा कीता पसाओ इको कवाओ दे विच दसियां ने, फिर पताला पताल लख अगासा अगास, इस तरह दसियां ने गांह दी गांह। इत्थे फिर इहदा समराइज कीता कि वी भाई ये जिहड़ियां चीज़ां ने इन्हां दा कोई अंत नहीं है। अच्छा हुण कहिंदे आ गलां बातें दा ही सीमत ही ना रहो, जे गलां बातां तक सीमित रहे फिर कुछ नहीं बनना है। फिर तां उह एवें मेंटल एक्सरसाइज ही होगी। हुण सानू एक्चुअली करना पैना, वो करना किवें है, वो करना पैना ह्यूमिलिटी क्रिएट करनी पैनी है। वो किस तरह शर्मखंड, शर्मखंड की बाणी रूप तिथे काढ़त कड़ीए बहुत अनूप, ताकियां गल्लां कथियां ना जाहे जे को कहे पिछे पछताए, तिथे कड़ीए सुरत मत मन वो तिथे कड़ीए सुरंसदा की सुरत। कहिंदे इत्थे जिहड़ी हैगी है ना स्टेज है, इत्थे सुरत ला के उसनों जिहड़ी अपनी मत जोड़ के मत विच फस के मन दे उत्ते जदों असीं गुर शब्द ना कढ़ांगे इसनों, तां उहदे विचों बुद्ध पैदा होगी। ते उहदे विचों बुद्ध जिहड़ी है कोई हौली हौली उहदी कृपा दे नाल जिवें कहिंदे देवी देवतिआं दी सुरां दी सुध जिवें पैदा हो जांदी है उस तरह होगी। पर इह करन नाल होणा, इह मेहनत करनी पैणी है। इत्थे इह सारीआं जिहड़ियां इहदे नाल साडी ह्यूमिलिटी पऊगी, ये विच ही फिर सेवा करन दे नाल साडे मन दे विच जिहड़ी हैगी आ होमे दूर हुंदी है, ते उहदा नाम दा वासा हुंदा। ज्यों ज्यों ये चीज़ां असीं करदे हां ते उहदी बख्शिश हुंदी है। उहदी बख्शिश दे नाल की हुंदा है, उह कर्मखंड की बाणी जोर, तिथे होर ना कोई होर, तिथे जोध महाबल सूर, तिन में राम रहा भरपूर, तिथे सीतो सीता महिमा माहे, ताके रूप न कथन जाहे, नाम मरण ठाके जाए, जिनके राम वसे मन माहे, तिथे भक्तो से के लो ते भक्त वसके लो। अगे की है जी लाइन, मेरी नजर नहीं आ रही। करे आनंद सच्चा मन सोई, करे आनंद सच्चा मन सोई,
अच्छा इतने तक लाया सानू कि भी कर्म खंड की बख्शिश के नाल किवें जिहड़ा आनंद है पैदा हुंदा ते ओह ज्यों ज्यों ओहदी बख्शिश के नाल असीं इहदे विच जुड़दे हां साडे विच जिहड़े हैगे आ ओह ताकतां पैदा हो जांदियां ने ओह फेस दे नाल साडे विच ओह आनंद ते ताकत ते जोर पैदा हो जांदा है बल पैदा हो जांदा है जिहदे नाल कि असीं कहते हैं दसे पातशाहियां ने जदोजहद कीती जिहदे नाल के बाद दे विच खालसे दे रूप दे विच सिखां ने जदोजहद कीती उस तो बाद बाकी धर्मां दे विच भी इस तरह के बंदे ने जिन्हां दीआं बड़ियां कथा कहानियां मशहूर ने कहण दा भाव उत्थे जिहड़े सारे एक हो जांदे ने जिवें रब सारिआं दा सांझा ना उहदी बख्शिश दे नाल वी उसे पहुंच जांदे लैवल ते जिथे ओह ज्यों ज्यों राह ये पौड़ियां चढ़ते हैं ते हौली हौली उस तो फिर अखीरली पौड़ी जो जा वसते ने वह कहती है सच खंड वसे निरंकार कर कर वेखे नदर निहाल तिथै खंड मंडल पर पण जे को कथत अंत नंद तिथै लो लो आकार जिव जिव हुक्म तिवे देवकार वेखे विकसै कर विचार नानक कथना कड़ा सार हुक्म तो शुरू कीती सी किस चेहरा हुई है कि कूड़े तुटे पाल हुक्म रजाई चरणा नानक लिखिया नाल सारे पासे कुमकमा के दस के साडे मन तृप्त करन दे लई समझाउण दे लई अखीर ते महाराज इत्थे भोग पाउंदे ने कि जिव जिव हुक्म तिवे देवकार उहदे हुक्म च खंड ब्रह्मण चल रहे ने उहदे हुक्म च सारा कुछ चल रहा ते उह इह सारियां चीजां जिहड़ियां ने उहनां नूं विकस रहा उह करदा उह सारियां चीजां उह खुशी दे विच आ ते फिर अगे महाराज दुबारा फिर दसदे आ वी भाई इह गल्लां जिहड़ियां पौड़ियां ते एवें नहीं चढ़िया जाणा जे चढ़ना तां तुहानूं आह जिहड़ा ਇਹ ਜਿਹੜੀ ਤੁਹਾਨੂੰ ਰੈਸਿਪੀ ਹੈ ਯੂਜ ਕਰਨੀ ਪੈਣੀ ਹੈ ਹੋਰ ਰੈਸਿਪੀ ਕੀ ਹੈ ਗੋਲਡਸਮਿਥ ਦੀ ਮਿਸਾਲ ਦਿੱਤੀ ਹੈ ਜਤ ਪਹਾਰਾ ਤੀਰਿ ਸੰਨਿਆਰ ਐਰਨ ਮਤ ਵੇਦ ਹਥਿਆਰ ਪੌਖਲ ਲਾਗਨ ਤਪਤੋ ਪਾਂਡਾ ਪਾਮ੍ਰਿਤ ਟਾਲ ਖੜੀਐ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਕਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਉਹ ਜਿਹੜੀ ਟਕਸਾਲ ਹੈ ਉਹਦੇ ਵਿੱਚ ਅਗੇਨ ਸ਼ਬਦ ਦੇ ਨਾਲ ਕਰਨਾ ਪੈਣਾ ਗੁਰ ਸ਼ਬਦ ਦੇ ਗੁਰਬਾਣੀ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੈ ਗੁਰਬਾਣੀ ਦੀ ਵਿਚਾਰ ਤੋਂ ਹੈ ਨਹੀਂ ਇਹ ਗੁਰਬਾਣੀ ਦੀ ਵਿਚਾਰ ਹੀ ਸਾਨੂੰ ਚੰਗੀ ਸੇਧ ਦਊਗੀ ਗੁਰਬਾਣੀ ਦੀ ਵਿਚਾਰ ਹੀ ਸਾਨੂੰ ਮਾਨਸਿਕ ਚੰਗੀ ਸੇਧ ਦਊਗੀ ਗੁਰਬਾਣੀ ਦੀ ਸਾਨੂੰ ਝਗੜਿਆਂ ਤੋਂ ਦੂਰ ਕਰੂਗੀ ਗੁਰਬਾਣੀ ਦੀ ਸੇਧ ਹੀ ਜਿਹੜੀ ਹੈ ਸਾਨੂੰ ਮਨ ਨੂੰ ਆਪਣੇ ਨੂੰ ਜਿੱਤਣ ਕਰਨ ਦੇ ਲਈ ਸਾਡੀ ਟਰਾਂਸਫਰਮੇਸ਼ਨ ਨੂੰ ਹੈਲਪ ਕਰੂਗੀ ਤੇ ਤਾਂ ਕਿ ਸਾਨੂੰ ਫਿਰ ਸਾਰੇ ਗੋਬਿੰਦ ਗੋਬਿੰਦ ਹੀ ਨਜ਼ਰ ਆਊਗਾ ਤੇ ਫਿਰ ਭਲਾ ਹੀ ਭਲਾ ਸਾਰੇ ਪਾਸੇ ਤੇ ਇਸ ਚੀਜ਼ਾਂ ਨੂੰ ਸੰਖੇਪ ਦੇ ਰੂਪ ਚ ਮਹਾਰਾਜ ਦੱਸਦੇ ਨੇ ਅੱਗੇ ਜਾ ਕੇ ਇਸ ਸਲੋਕ ਦੇ ਵਿੱਚ ਅਗੇਨ ਹੀ ਰਿਵਿਊਜ਼ ਫਾਰ ਅਸ ਵੀ ਜਿਹੜੇ ਉਹਦੇ ਨੈਚੁਰਲ ਰਿਸੋਰਸ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇਵ ਸਰਾਧ ਵਿਦਾਈ ਦਾ ਅਕੇਲੇ ਸਗਲ ਜਗਤ ਕਿਵੇਂ ਉਸਨੇ ਇਹ ਕਾਇਨਾਤ ਬਣਾਈ ਹੈ ਕਿਵੇਂ ਨੈਚੁਰਲ ਰਿਸੋਰਸਿਸ ਕ੍ਰੀਏਟ ਕੀਤੇ ਆ ਕਿਵੇਂ ਉਹਨਾਂ ਦੇ ਜਗਤ ਖੇਲ ਰਿਹਾ ਦਿਨ ਤੇ ਰਾਤ ਦੇ ਰੂਪ ਦੇ ਵਿੱਚ ਤੇ ਫਿਰ ਚੰਗਿਆਈਆਂ ਬੁਰਿਆਈਆਂ ਬੱਚੇ ਧਰਮ ਹਜ਼ੂਰ ਕਰਮੀ ਆਪੋ ਆਪਣੀ ਗਿਣੜੇ ਕੇ ਦੂਰ ਤੁਹਾਡੇ ਅੰਦਰ ਹੀ ਬੈਠਾ ਧਰਮ ਅੰਦਰ ਹੀ ਬੈਠਾ ਅਕਾਲ ਪੁਰਖ ਜਿਹੜੀ ਤੁਹਾਡੀ ਇਨਰ ਵੋਇਸ ਹੈ ਤੁਹਾਡੇ ਅੰਦਰ ਜਿਹੜੀ ਤੁਹਾਡੀ ਆਤਮਾ ਦੇ ਰੂਪ ਦੇ ਵਿੱਚ ਬੈਠਾ ਉਹ ਚੰਗਿਆਈਆਂ ਬੁਰਿਆਈਆਂ ਜੋ ਤੁਸੀਂ ਕਰਦੇ ਆ ਉਹਨਾਂ ਦੇ ਬੇਸਿਸ ਤੇ ਹੀ ਤੁਹਾਡੇ ਫੈਸਲੇ ਹੋਈ ਜਾਂਦੇ ਨੇ ਤੇ ਉਹ ਫੈਸਲਿਆਂ ਦੇ ਆਧਾਰ ਤੇ ਚੰਗਿਆਈਆਂ ਬੁਰਿਆਈਆਂ ਬੱਚੇ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਉਹਦੇ ਨਾਲ ਨੇੜੇ ਦਾ ਰਿਸ਼ਤਾ ਬਣਦਾ ਜਾਂ ਦੂਰ ਦਾ ਬਣਦਾ ਤੇ ਫਿਰ ਅੱਗੇ ਇਹ ਆ ਜਿੰਨੀ ਨਾਮ ਤੇ ਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁੱਖ ਉਜਲੇ ਕੀਤੀ ਛੁੱਟੀ ਨਾਲ ਜਿਹੜੇ ਤਾਂ ਇਸ ਪਾਸੇ ਰਾਹ ਜਿਹੜਾ ਪੌੜੀਆਂ ਚੜ੍ਹਦੇ ਰਹਿੰਦੇ ਨੇ ਮੁਸ਼ਕਲ ਜ਼ਰੂਰ ਹੈ ਇਹਦੇ ਚ ਕੋਈ ਸ਼ੱਕ ਨਹੀਂ ਉਹਨਾਂ ਦੇ ਤਾਂ ਮੁੱਖ ਉਜਲੇ ਹੋ ਜਾਂਦੇ ਨੇ ਉਹਨਾਂ ਦੇ ਜੀਵਨ ਜਿਹੜੇ ਨੇ ਆਨੰਦ ਭਰਪੂਰ ਹੋ ਜਾਂਦੇ ਨੇ ਚੜ੍ਹਦੀ ਕਲਾ ਵਾਲੇ ਹੁੰਦੇ ਨੇ ਤੇ ਨਾਲੇ ਉਹਨਾਂ ਦੀ ਸੰਗਤ ਦੇ ਵਿੱਚ ਕਿੰਨੇ ਹੋਰ ਤਾਰੇ ਜਾਂਦੇ ਨੇ ਸੋ ਇਹ ਜਿਹੜਾ ਜੀਵਨ ਦੀ ਸਿਹਤ ਹੈ ਜਿਹੜੀ ਸਾਡੀ ਚੰਗੀ ਸਿਹਤ ਹੈ ਇਹਦੇ ਵਿੱਚੋਂ ਹੀ ਪੈਦਾ ਹੁੰਦੀ ਹੈ ਇਹ ਸਾਡੀ ਵਿਚਾਰਧਾਰਾ ਦੇ ਵਿੱਚੋਂ ਇਹ ਵਿਚਾਰਧਾਰਾ ਨੂੰ ਹੀ ਗਾਂ ਦੇਖੋ ਤੀਜੇ ਪਾਤਸ਼ਾਹ ਜਿਹਨਾਂ ਦੀ ਉਮਰ ਕਾਫੀ ਵੱਡੀ ਹੁੰਦੀ ਹੈ ਕਿਵੇਂ ਸਾਨੂੰ ਦੱਸਦੇ ਨੇ ਵੀ ਭਾਈ ਕੀ ਆਨੰਦ ਕਿੱਥੋਂ ਆਇਆ ਆਨੰਦ ਕਹਿੰਦੇ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰੂ ਦੀ ਕਿਰਪਾ ਚ ਆਨੰਦ ਪੈਦਾ ਹੋਣਾ ਨਾ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਤੇ ਉਹਦੇ ਵਿੱਚ ਹੀ ਕਹਿੰਦੇ ਨੇ ਵੀ ਇਹ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਤੂੰ ਉਹਦੇ ਨਾਲ ਰਹਿ ਉਹਦੇ ਵਿੱਚ ਹੀ ਕਹਿੰਦੇ ਆ ਵੀ ਉਹਦੇ ਘਰ ਚ ਸਭ ਕੁਛ ਆ ਤੇ ਜੇ ਉਹ ਤੁਹਾਡੇ ਉਹਨੂੰ ਯਾਦ ਰੱਖੋ ਉਹਦੀ ਸਿਫਤ ਸਲਾਹ ਕਰੋ ਅੱਗੇ ਕਹਿੰਦੇ ਆ ਮੇਰਾ ਨਾਮ ਤੇ ਹੀ ਆਧਾਰ ਹੈ ਨਾਮ ਤੇ ਉਹ ਜਿਹੜੇ ਪੰਜ ਸ਼ਬਦ ਨੇ ਜਿਹੜਾ ਉਹਦੇ ਨਾਲ ਜੁੜਨਾ ਤੇ ਜਿਹੜੇ ਕਾਲ ਕੰਟਕ ਮਾਰਿਆ ਜਾਣਾ ਜਾਂ ਜਿਹੜੇ ਉਹ ਜਿਹੜੇ ਦੂਤ ਨੇ ਉਹਨਾਂ ਨੂੰ ਕਾਬੂ ਵਿੱਚ ਲੈ ਕੇ ਆਉਣਾ ਉਹ ਸਭ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਹੈ ਮਹਾਰਾਜ ਕਹਿੰਦੇ ਵਿੱਚ ਵਿੱਚ ਹੀ ਕਹਿੰਦੇ ਆ ਆਨੰਦ ਆਨੰਦ ਸਭ ਕੁਭ ਹੈ ਆਨੰਦ ਗੁਰੂ ਤੇ ਜਾਣਿਆ ਜਾਣਿਆ ਆਨੰਦ ਆਨੰਦ ਸਦਾ ਗੁਰ ਤੇ
ਕਰਕੇ ਕਿਰਪਾ ਕਰੇ ਪਿਆਰਿਆ, ਹੈ ਨੀ। ਇਸ ਤਰ੍ਹਾਂ ਉਹ ਦੱਸਦੇ ਨੇ ਅਖੀਰ ਤੇ, ਕਹਿੰਦੇ ਨੇ ਆਨੰਦ ਆਨੰਦ ਸਭ ਕੋ ਹੈ ਆਨੰਦ। ਤੇ ਉਹ ਜਿਹੜਾ ਆਨੰਦ ਜਿਹੜਾ ਅਸਲੀ ਗੁਰੂ ਤੋਂ ਹੀ ਪ੍ਰਾਪਤ ਹੋਣਾ, ਜਦੋਂ ਸਾਡਾ ਅੰਦਰੋਂ ਮੋਹ ਜਿਹੜਾ ਹੈ ਮਾਇਆ ਦੇ ਨਾਲ ਪਿਆਰ ਟੁੱਟ ਜਾਂਦਾ ਹੈ। ਤੇ ਅਗਾਂਹ ਫਿਰਗਾਂ ਪੂਰੇ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਅਲੱਗ ਅਲੱਗ ਉਪਦੇਸ਼ ਦਿੰਦੇ ਨੇ, ਅੱਖਾਂ ਲਈ, ਕੰਨਾਂ ਲਈ, ਰਸਾਂ ਲਈ, ਸਰੀਰ ਲਈ ਕੀ। ਪਰ ਅਖੀਰ ਤੇ ਗੱਲ ਇੱਥੇ ਹੀ ਆ, ਜਿਹੜਾ ਸਾਡਾ ਜਿਹੜਾ ਸਰੀਰ ਹੈ ਇਹੀ ਹਰਿਮੰਦਰ ਹੈ। ਉਹ ਹਰ ਮਨ ਅੰਦਰ ਹਰੀ ਸਾਡੇ ਅੰਦਰ ਹੀ ਹੈ। ਉਹ ਜਦੋਂ ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ ਅੰਦਰ ਦੇ ਨਾਲ ਆਪਣੇ, ਤੇ ਉਹਦੇ ਨਾਲ ਸਾਡਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਤੇ ਸਰੀਰਕ ਤੇ ਮਾਨਸਿਕ ਜੀਵਨ ਜਿਹੜਾ ਪਵਿੱਤਰ ਹੁੰਦਾ। ਗੁਰਦੁਆਰਿਆਂ ਦੀਆਂ ਲੜਾਈਆਂ ਘੱਟਦੇ ਨੇ, ਘਰਾਂ ਦੇ ਵਿੱਚ ਜਿਹੜੀਆਂ ਲੜਾਈਆਂ ਉਹ ਘੱਟਦੀਆਂ ਨੇ, ਆਪਣੇ ਆਪ ਨੂੰ ਜਿਹੜੇ ਹੈਗੇ ਆ ਡਿਪਰੈਸ਼ਨ ਤੇ ਐਂਗਜ਼ਾਇਟੀ ਦੇ ਰੋਗ ਨੇ ਉਹ ਦੂਰ ਹੁੰਦੇ ਨੇ। ਜਿਹੜੇ ਸਾਡੇ ਮਾਈਗ੍ਰੇਨਸ ਵਗੈਰਾ, ਹਾਈਪਰਟੈਂਸ਼ਨ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ, ਕੋਲਾਈਟਿਸ ਵਗੈਰਾ, ਉਹਨਾਂ ਤੇ ਕੰਟਰੋਲ ਹੁੰਦਾ, ਉਹ ਸਾਈਕੋਸੋਮੈਟਿਕ ਡਿਸਆਰਡਰਸ ਨੇ। ਤੇ ਇਹ ਤਾਂਹੀਓ ਹੀ ਹੁੰਦੀਆਂ ਨੇ ਜੇ ਅਸੀਂ ਗੁਰੂ ਦੇ ਨਾਲ ਜੁੜਾਂਗੇ, ਕਿਉਂ ਸਤਿਗੁਰੂ ਦੀਆਂ ਵਡਿਆਈਆਂ ਦੇ ਨਾਲ ਹੀ ਸਾਡਾ ਜਿਹੜਾ ਮਨ ਪਵਿੱਤਰ ਹੋਣਾ, ਸਾਡੇ ਮਨ ਦੇ ਵਿੱਚ ਪਰਮਾਤਮਾ ਦਾ ਵਾਸਾ ਹੋਣਾ ਤੇ ਸਾਡੇ ਰਿਸ਼ਟ ਪੁਸ਼ਟ ਜਿਹੜਾ ਸਰੀਰ ਕੰਚਨ ਕਾਇਆ ਵਰਗਾ ਹੋਊਗਾ। ਇੰਨੇ ਸ਼ਬਦ ਪ੍ਰਵਾਨ ਕਰਨੇ ਜੀ। ਹੁਣ ਆਮ ਓਪਨ ਕੁਐਸਚਨਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।